जस्टिव देख रहे हो तुसी, मैं केपी सिंह टू द पॉइंट तुहाडा सब दा स्वागत करता हां। किसान दिल्ली तक पहुंचने विच कामयाब हो गए, तमाम बैरियर तमाम अड़िक्के जिहड़े उन्होंने दूर कर ले। हरियाणा सरकार का सारा बंदोबस्त धरिया धराया रह गया, सारा सिस्टम है वो फेल हो गया। इत्थों तक कि सड़कां पट के भी देख लिया, पानी दियां बुछाड़ा मार के भी देख लिया, तो इस तों इलावा हंझू गैस के गोले छड के भी देख ले। पर इसके बावजूद किसानों के रूह अगे सरकार की इक न चल रही। हुण किसान दिल्ली घेरी बैठे आ, उत्थे मसला यह भी फसया होया कि दिल्ली दे विच एंट्री लई जावे कि ना लई जावे। बहुते किसान दिल्ली च पहुँच चुके आ, बहुते किसान दिल्ली बॉर्डर ते भी बैठे हुए आ, उत्थे मंथन चल रहा अगे की होवेगा। सवाल ये बहुत सारे आ, तो सवाल ये चुकया जा रहा कि दिल्ली चुक गई है। असी इस सवाल का आगाज़ नहीं कर रहे दिल्ली चुक गई है, असी इस सवाल का आगाज़ कर रहे हैं कि दिल्ली जिहड़ी रणनीति है उस दे विच जिहड़ा उन्होंने बदलाव करना सीगा, किते किसान जथेबंदियां ने उन्होंने साथ तां नहीं दे दिता गा। बहुत सारे सवाल है, ये सारे सवाल होणगे। सियासी घमसान मचा होया, किसानों ने घेरी दिल्ली, हुण अगे की। तीन तस्वीरों का आगाज़ करते हैं अज के चर्चा का। तस्वीर तुहाडे टीवी स्क्रीन के सामने है, सारे रिकेट तोड़ किसानों ने दिल्ली घेरी। अगे की होगा, धरने लई निरंकारी मैदान आ जिहड़ा बुराड़ी दे विच पैंदा, बहुत वड्डी थां। जे कदे तुसीं दिल्ली गए हो तां उत्थे वड्डा पंडाल बनिया होया, हर साल इत्थे समागम हुंदे आ। इह इन्ना वड्डा पंडाल हैगा कि इत्थे वड्डी गिणती विच कोई भी हजूम आ जिहड़ा उस नूं रख्या जा सकता, उसका अंदोलन चलाया जा सकता। पर रामलीला मैदान की डिमांड सी कि रामलीला मैदान नहीं दिता गया। अक्सर धरने प्रदर्शन मुजहरे उत्थे हुंदे रामलीला मैदान जंतर मंत्र, पर इत्थे निरंकारी मैदान का ऑफर किया गया। इत्थे यह भी किसान जथेबंदियों नूं सुचेत रहना पवेगा कि इस मुद्दे नूं धार्मिक रंगत देने की कोशिश भी शरारती अंसरां वल्लों की जाएगी, उस तों भी बचना पवेगा। यह सवाल अपने आप विच अहम है, शायद इस सवाल नूं अखों परोखे किया जाता पाया होगा, पर असी अखों परोखे नहीं करांगे, सवाल ये रखांगे जरूर। किसानां दिल्ली पहुँचना जारी है, दूजी तस्वीर तुसीं देख पा रहे हो जिते दिल्ली लगातार किसान पहुँच रहे हैं, तो तमाम बंदोबस्त इन्होंने किए हुए हैं। चार चार पाँच पाँच महीने के राशन है आपदियां गड्डियां दे उत्ते, इस तरीके इन्होंने अपने तंबू लाए हुए है, तरपाला पाईया हुई हैं कि उत्थे वो रह सकन, क्योंकि मौसम सर्दी का इन्होंने पूरी तैयारी की हुई है। तो उस तैयारी के नाल ये गए है, तो जिहड़ियां सुरक्षा बलों दी तैयारियां सरकारी सिस्टम दी तैयारियां उतरियां उतरियां रह गईयां इन्हां दी तैयारी ते अगे। तीजी तस्वीर है 3 दसंबर, 3 दसंबर नूं केंद्र दा सद्दा इस तों टस तों मस क्यों नहीं हो रही केंद्र सरकार, सवाल यह भी हैगा। उस तों पहलां गलबात क्यों नहीं की जा रही, हुण तां सिर्फ जे तोमर साहब कितें भी बैठे होणगे, मैनूं लगदा दिल्ली विच जिहड़े दिल्ली गए राजधानी गए, जिथे किसान बैठे हुए आ, जिथे किसानां ने मोर्चा सांभिया होया, तोमर साहब कितने भी घूम लैन, 40 मिनटों में तोमर साहब उन्होंने को पहुँच सकती है जे वो चाहन, पर नहीं चाह रहे। सवाल यही है, सारे डिमांड ये करते पे है कि 3 दसंबर वाला ये मुद्दा जड़ा वो पहला क्यों नहीं डिस्कस किया जा सकता, जे वाकई संजीदगी हैगी है। ये सारी तस्वीर तुम देख लिया, लगातार तस्वीर तुम देख रहे हो, तो सवाल ही क्यों पूछा जाएगा, वड्डा सवाल ये पूछा कि केंद्र ने दिल्ली में किसानों एंट्री देने के फैसले नाल की संकेत दिता, तो इस सवाल पर चर्चा होगी। पैनल साडा मौजूद हैगा, उन्हां तुहाडा तारुफ करा रहा, सरवन सिंह चन्नी भारतीय जनता पार्टी के बुलारे है, तो फॉर्मर IAS ने लंबा इन्हां तजर्बा हैगा किस तरीके प्रशासन पेश होंदा, सरकारां किस तरीके पेश होंदियां, पर इन्हां दी एक लाइन है भारतीय जनता पार्टी की, उस लाइन तो अगे दस सकते नहीं दस सकते, सानूं नहीं पता, पर कोशिश है करांगे जरूर। चन्नी साहब बहुत स्वागत है सर तुहाडा। थैंक यू प्रितपाल सिंह बलियावाल, ये कांग्रेस के बुलारे है, तो जिहड़े किसान संघर्ष हुंदे आ, किसानां दी जिहड़ी सियासत हुंदी आ, किसानां दी कोऑर्डिनेशन हुंदी आ, उस कोऑर्डिनेशन नूं इह देखदे आ दो सूबिआं दे विच, ते इस करके बलीवाल हरां नूं सद्दिआ, इहनां नूं जमीन दा पता हैगा, पर जिहड़े इल्ज़ाम कांग्रेस दे लगदे पए आ उह इहनां नूं समझण दी कोशिश करांगे। प्रितपाल सिंह बलीवाल तुहाडा वी बहुत स्वागत है सर। धन्नवाद जी KP जी, थैंक यू। जगतार संघेड़ा आम आदमी पार्टी दे बुलारे, उहनां नूं कोशिश कर रहे हैं कि उह साडे नाल जुड़ सकन, पर फिलहाल उन्होंने नेटवर्क जिहड़ा उन्हां साथ नहीं दे रहा है, तो इहो जिहे सवाल उन्होंने उठ भी रहे हैं। दिल्ली में भी उन्होंने सरकार होने के बावजूद भी जिहड़ा सवाल उन्होंने केंद्र सरकार तो करना चाहिए सीगा, उत्थे भी नेटवर्क उन्हां साथ नहीं दे रहा है। अमरजीत सिंह धारनी श्रोमणी अकाली दल दे बुलारे है, पेशे तो वकील है, तो श्रोमणी अकाली दल की स्थिति यह हैगी है कि वो किसानों के पिछे लगन की उन्होंने कोशिश बड़ी की है, पर हुण उन्होंने जिहड़ा ऑफर किया
कि दिल्ली कमेटी ते श्रोमणी कमेटी वालों इन्हां दा एक पासे सन्मान भी किया जा रहा, पर हुण किसानां ने अपनी पूरी तैयारी की हुई है तो अपनी पूरी तैयारी करके उत्थे पहुंचे हुए। धारनी साहब बहुत स्वागत है सर तुहाडा। चन्नी साहब पहला सवाल सर तुहानूं करना चाहूँगा। चन्नी साहब सर वैसे तो मैं इन्हां मुहूर्तां च यकीन नहीं करदा गा, पर मैनूं लगदा बहुते लोग करदे आ ते सियासतदान भी करदे आ। सर 3 दिसंबर नूं कोई शुभ मुहूर्त है चन्नी साहब? उस तो अगे पिछे होना ही नहीं गा, गल पहलां कर लो सर। केबी जी सब तो पहला तो मैं तुहानूं सारयां नूं और सारे श्रोतियां नूं खास करके किसान वीरां नूं फतेह बुलाना हैगा। जिहड़ी गल इह हैगी है कि जिहड़ी जिहड़ा इह मसला हैगा इह डिफरेंट मिनिस्ट्रीज दे विच डिस्कस हुंदे ने, उन्हां दीआं सारयां दीआं रिपोर्टां आउंदीआं ने, उन्हां दी यस आउंदी है, नो आउंदी है, सहमति इक तो तक दिंदे की गल्लबात हैगी है। ਉਹ ਥੋੜਾ ਟਾਈਮ ਜਿਹੜਾ ਹੈਗਾ ਉਹ ਲੱਗਦਾ ਹਰ ਚੀਜ਼ ਨੂੰ। ਉਹਨਾਂ ਨੇ ਸੋਚ ਕੇ ਹੀ ਜਿਹੜੀ 3 ਦਸੰਬਰ ਦੀ ਤਰੀਕ ਹੈਗੀ ਆ ਉਹ ਦਿੱਤੀ ਆ, ਪਰ ਹੁਣ ਤਾਂ ਆਪਾਂ ਬਹੁਤ ਨੇੜੇ ਆ ਗਏ ਕਿਉਂਕਿ ਵਿੱਚ 2-3 ਛੁੱਟੀਆਂ ਵੀ ਹੈਗੀਆਂ ਨੇ। ਚੰਨੀ ਸਾਹਿਬ ਤੁਸੀਂ ਅੰਦੋਲਨ ਬਹੁਤ ਦੇਖੇ ਹੋਣਗੇ, ਤੁਹਾਡੇ ਤੋਂ ਉਮਰ ਬਹੁਤ ਜ਼ਿਆਦਾ ਸਰ, ਜਿੰਨੇ ਕੁ ਅੰਦੋਲਨ ਮੈਂ ਦੇਖੇ ਆ ਸਰ ਇਮੀਡੀਏਟਲੀ ਸਰਕਾਰ ਫੈਸਲਾ ਲੈਂਦੀ ਆ ਜਦੋਂ ਇਹੋ ਜਿਹਾ ਕੁਝ ਹੁੰਦਾ, ਚਿੱਠੀਆਂ ਲੈ ਕੇ ਰਾਤੋਂ ਰਾਤ ਸਰ ਡਰਾਫਟ ਹੁੰਦੀਆਂ, ਤੁਹਾਡੇ ਵਰਗੇ ਆਈਐਸ ਅਫਸਰ ਸਰ ਚਿੱਠੀਆਂ ਉਹ ਲੈ ਕੇ ਫਟਾਫਟ ਪਹੁੰਚਦੇ, ਮੈਂ ਦੇਖੀ ਆ ਸਰ। ਚੰਨੀ ਸਾਹਿਬ ਕਿਉਂ ਨਹੀਂ ਪਹੁੰਚਿਆ ਜਾ ਸਕਦਾ ਸਰ? ਸਿਰਫ 40 ਮਿੰਟ ਦੀ ਦੂਰੀ ਹੈ ਚੰਨੀ ਸਾਹਿਬ, ਦਿੱਲੀ ਤਾਂ ਤੁਸੀਂ ਬੜਾ ਘੁੰਮੇ ਹੋ ਸਰ, ਤੁਸੀਂ ਤਾਂ ਵਿਦੇਸ਼ਾਂ 'ਚ ਬਹੁਤ ਗਏ ਹੋ ਚੰਨੀ ਸਾਹਿਬ, 40 ਮਿੰਟ ਦੀ ਦੂਰੀ ਹੈ ਸਰ, ਕਿਤੇ ਵੀ ਮੰਤਰੀ ਸਾਹਿਬ ਹੋਣਗੇ ਕਿਸਾਨਾਂ ਕੋਲੇ ਪਹੁੰਚ ਜਾਣਗੇ ਸਰ, ਜੇ ਨੀਤ ਹੈਗੀ ਹੈ ਤਾਂ। ਚੰਨੀ ਸਾਹਿਬ ਨਹੀਂ ਨਹੀਂ ਗੱਲ ਗੱਲ ਸਿਰਫ ਮਿਲਣ ਦੀ ਜਾਂ ਪਹੁੰਚਣ ਦੀ ਨਹੀਂ ਹੈਗੀ, ਗੱਲ ਹੈਗੀ ਹੈ ਕਿ ਜਿਹੜਾ ਐਡਾ ਵੱਡਾ ਗੁੰਝਲਦਾਰ ਮਸਲਾ ਹੈਗਾ ਉਹਦਾ ਇੱਕ ਐਮੀਗੇਬਲ ਸੋਲੂਸ਼ਨ ਕਿੱਦਾਂ ਦਿੱਤਾ ਜਾ ਸਕਦਾ ਹੈਗਾ, ਔਰ ਉਹਦੀ ਜਿਹੜੀ ਸਾਰੀ ਦੇਸ਼ ਵਿਆਪੀ ਜਿਹੜਾ ਕਿਸਾਨੀ ਇਨਵੋਲਵ ਹੈਗੀ ਹੈ ਔਰ ਉਹਨਾਂ ਦੇ ਜਿਹੜੇ ਕੰਸਰਨ ਹੈਗੇ ਨੇ ਕਿਸ ਤਰ੍ਹਾਂ ਔਰ ਕਿਸ ਤਰ੍ਹਾਂ ਸਾਰੇ ਸ਼ੰਕੇ ਦੂਰ ਕਰਕੇ ਜਿਹੜਾ ਹੈਗਾ ਇੱਕ ਬਹੁਤ ਖੁਸ਼ਹਾਲੀ ਵਾਲੇ ਪਾਸੇ ਅਸੀਂ ਜਾ ਸਕਦੇ ਹਾਂ, ਉਹ ਸਾਰੇ ਉਸ ਕਰਕੇ ਜਿਹੜਾ ਹੈਗਾ ਇਹਨਾਂ ਨੇ ਕੀਤਾ ਹੈਗਾ। ਪਰ ਉਦੋਂ ਜਦੋਂ ਇਹਨਾਂ ਨੇ 3 ਤਰੀਕ ਦਿੱਤੀ ਸੀ ਉਦੋਂ ਕਿਸੇ ਕਿਸਾਨ ਜਥੇਬੰਦੀ ਦਾ ਇਹ ਕਿੰਤੂ ਪ੍ਰੰਤੂ ਨਹੀਂ ਸੀ ਵੀ ਸਾਨੂੰ 3 ਤਰੀਕ ਕਿਉਂ ਦਿੱਤੀ ਗਈ ਹੈ ਸਰ। ਨਹੀਂ ਚੰਨੀ ਸਾਹਿਬ ਤੁਸੀਂ ਮਿਸਗਾਈਡ ਨਾ ਕਰਿਆ ਕਰੋ ਸਰ। ਚੰਨੀ ਸਾਹਿਬ 26-27 ਦਾ ਇਹਨਾਂ ਨੇ ਤਰੀਕ ਸਰ 1.5-2 ਮਹੀਨੇ ਪਹਿਲਾਂ ਦਿੱਤੀ ਹੋਈ ਸੀ ਕਿਸਾਨਾਂ ਨੇ ਸਰ, ਜਦੋਂ 3 ਦਸੰਬਰ ਦੀ ਤਰੀਕ ਦਿੱਤੀ ਗਈ ਤੁਹਾਨੂੰ ਹਾਂ ਕਰਤੀ ਹੈ ਕਿਸਾਨਾਂ ਨੇ 3 ਦਸੰਬਰ ਨੂੰ ਮਿਲਣਾ ਸਰ? ਕਿਹੜੀ ਜਥੇਬੰਦੀ ਨੇ ਤੁਹਾਨੂੰ ਹਾਂ ਕੀਤੀ ਹੈ ਸਰ ਮੈਨੂੰ ਦੱਸੋ। ਕੇਵੀ ਜੀ ਇਸ ਤਰ੍ਹਾਂ ਹੈਗਾ ਜਦੋਂ 26-27 ਦੀ ਗੱਲ ਹੋਈ ਸੀ ਤਾਂ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਕਿ ਅਸੀਂ ਧਰਨਾ ਹੀ ਲਾਣੇ ਹੈਗੇ ਨੇ, ਆਪਣਾ ਪ੍ਰੋਟੈਸਟ ਕਰਨਾ ਹੈਗਾ, ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਵਰਲਡ ਵਾਈਡ ਰਜਿਸਟਰ ਕਰਨਾ ਹੈਗਾ ਔਰ ਜਿੱਥੇ ਸਾਨੂੰ ਰੋਕਣਗੇ ਅਸੀਂ ਰੁਕ ਜਾਵਾਂਗੇ। ਚੰਨੀ ਸਾਹਿਬ ਮੇਰਾ ਸਵਾਲ ਹੋਰ ਸੀ। ਚੰਨੀ ਸਾਹਿਬ ਤੁਸੀਂ ਕਿਹਾ 3 ਦਸੰਬਰ ਲਈ ਇਹਨਾਂ ਨੇ ਕਿੰਤੂ ਪ੍ਰੰਤੂ ਨਹੀਂ ਕੀਤਾ ਸੀਗਾ, 3 ਦਸੰਬਰ ਨੂੰ ਸਰ ਤੁਹਾਨੂੰ ਕਿਹੜੀ ਕਿਸਾਨ ਜਥੇਬੰਦੀ ਨੇ ਹਾਂ ਕੀਤੀ ਹੈ ਸਰ ਮੈਨੂੰ ਦੱਸ ਦਿਓ ਸਰ। 3 ਦਸੰਬਰ ਦਾ ਜਿਹੜਾ ਸੱਦਾ ਹੈਗਾ 32 ਜਥੇਬੰਦੀਆਂ ਦਾ ਉਹ ਇਹਨਾਂ ਨੇ ਉਸ ਗੱਲ ਨੂੰ ਵੈਲਕਮ ਕੀਤਾ ਹੈਗਾ ਸਰ? ਕਬੂਲ ਨਹੀਂ ਕੀਤਾ ਸਰ, ਕਬੂਲ ਕਰਨਾ ਤੇ ਵੈਲਕਮ ਕਰਨ 'ਚ ਦੋ ਚੀਜ਼ਾਂ ਬਹੁਤ ਫਰਕ ਹੈ ਸਰ। ਨਹੀਂ ਦੇਖੋ ਉਹਨਾਂ ਦੇ ਆਪਣੀ ਕਨਵੀਨੀਅੰਸ ਦੇ ਨਾਲ ਆਪਣੇ ਸਰ ਨਹੀਂ ਕਬੂਲ ਕੀਤਾ। ਚੰਨੀ ਸਾਹਿਬ ਅਸੀਂ ਗੁੰਮਰਾਹ ਨਹੀਂ ਕਰ ਸਕਦੇ ਦਰਸ਼ਕ ਨੂੰ ਸਰ, ਸਾਡਾ ਦਰਸ਼ਕ ਬੜਾ ਸਿਆਣਾ ਸਰ, ਉਹ ਬਹੁਤ ਧਿਆਨ ਨਾਲ ਦੇਖਦਾ। ਸੰਗੜਾ ਸਾਹਿਬ ਬਹੁਤ ਸਵਾਗਤ ਹੈ ਸਰ ਤੁਹਾਡਾ। ਸੰਗੜਾ ਸਾਹਿਬ ਹੁਣ ਤੁਹਾਡੇ ਤੋਂ ਸਵਾਲ ਵੀ ਲੈ ਲੈਣਾ ਮੈਂ, ਤੁਸੀਂ ਵੈਸੇ ਦੇਰੀ ਨਾਲ ਜੁੜੇ ਹੋ ਸਾਡੇ ਨਾਲ। ਸੰਗੜਾ ਸਾਹਿਬ ਦਿੱਲੀ ਦੀ ਕੇਜਰੀਵਾਲ ਸਰਕਾਰ ਇਉਂ ਲੱਗਦਾ ਪਿਆ ਸਰ ਵੀ ਉਹਨੂੰ ਸਮਝ ਨਹੀਂ ਆ ਰਿਹਾ ਕੀਤਾ ਕੀ ਜਾਵੇ, ਹੁਣ ਜਾਇਆ ਕਿੱਧਰ ਜਾਵੇ? ਸੰਗੜਾ ਸਾਹਿਬ ਤੁਹਾਡੇ 'ਤੇ ਇਲਜ਼ਾਮ ਲੱਗ ਰਿਹਾ ਸਰ ਇਹ? ਨਹੀਂ ਮੈਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਕਲੀਅਰ ਕੱਟ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਆ ਕੇਪੀ ਜੀ, ਮੈਨੂੰ ਨਹੀਂ ਪਤਾ ਹੁਣ ਕਿਸੇ ਬੁਲਾਰੇ ਨੇ ਕੀ ਕਿਹਾ, ਬਿਕੋਜ਼ ਆਈ ਜਸਟ ਜੁਆਇਨ ਤੇ ਅਸੀਂ ਮਤਲਬ ਦਿੱਲੀ 'ਚ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਆ, ਜ਼ਬਰਦਸਤ ਵਿਰੋਧ ਕੀਤਾ, MLA ਸਾਡੇ ਪ੍ਰਧਾਨ ਮੰਤਰੀ ਦੇ ਹਾਊਸ ਤੱਕ ਪਹੁੰਚ ਗਏ ਆ ਠੀਕ ਹੈ, ਤੇ ਨਾਲ ਵੀ ਸਾਡੇ ਸਾਰੇ ਵਲੰਟੀਅਰ ਦੇ ਕੁਝ MLA ਸਾਡੇ ਕਿਸਾਨਾਂ ਦੇ ਨਾਲ ਵੀ ਮਾਰਚ ਕਰ ਰਹੇ ਆ ਸਰ। ਸੰਗੜਾ ਸਾਹਿਬ ਤੁਹਾਡੇ ਤੇ ਸਵਾਲ ਇਹ ਨਹੀਂ ਗਾ ਤੁਸੀਂ ਕਿਸਾਨਾਂ ਨਾਲ ਨਹੀਂ ਹੈਗੇ, ਤੁਹਾਡੇ ਤੇ ਸਵਾਲ ਇਹ ਕਿਸਾਨਾਂ ਨਾਲ ਵੀ ਤੁਸੀਂ ਕੇਂਦਰ ਸਰਕਾਰ ਨਾਲ ਵੀ ਹੋ? ਨਹੀਂ ਉਦਾਂ ਹੀ ਹੁਣ ਕਹੀ ਜਾਣਾ ਤਾਂ ਇਹ ਤਾਂ ਇਹ ਰਿਵਾਜ ਬਣ ਗਿਆ ਨਾ ਵਿਰੋਧੀ ਪਾਰਟੀਆਂ ਦਾ ਕਿ ਜਦੋਂ ਵੀ ਨੁਕਤਾਚੀਨੀ ਕਰਨੀ ਆ ਸਿੱਧੀ ਅਰਵਿੰਦ ਕੇਜਰੀਵਾਲ ਦੀ ਕਰਨੀ ਆ, ਅਸੂਲਾਂ ਦੀ ਗੱਲ ਹੀ ਨਹੀਂ ਕਰਨੀ ਕੋਈ। ਚਲੋ ਕੋਈ ਦੱਸੋ ਕਿਹੜੇ ਨੁਕਤੇ ਤੇ ਕਿਹਾ ਜਾ ਰਿਹਾ ਇਸ ਗੱਲ ਨੂੰ? ਅਸੀਂ ਤਾਂ ਸਭ ਤੋਂ ਪਹਿਲਾਂ ਕਿਸਾਨਾਂ ਦੇ ਹੱਕ 'ਚ ਖੜੇ ਹੋਏ ਆ ਪਹਿਲੇ ਦਿਨ ਤੋਂ ਹੀ। ਠੀਕ ਹੈ ਸੰਗੜਾ ਸਾਹਿਬ, ਮੈਂ ਥੋੜਾ ਬ੍ਰੇਕ ਲੈ ਲਵਾਂ ਸੰਗੜਾ ਸਾਹਿਬ, ਫਿਰ ਨੁਕਤੇ ਵੀ ਦੱਸ ਦਾਂਗੇ ਸਰ ਆਪਾਂ ਕਿਹੜੇ ਨੁਕਤਿਆਂ ਤੇ ਤੁਹਾਨੂੰ ਘੇਰਿਆ ਜਾ ਰਿਹਾ। ਕਿਸਾਨਾਂ ਨੇ ਦਿੱਲੀ ਘੇਰ ਲਈ ਆ, ਹੁਣ ਅੱਗੇ ਕੀ ਹੋਊਗਾ? ਬ੍ਰੇਕ ਤੋਂ ਬਾਅਦ ਅੱਗੇ ਸਵਾਲ ਮੈਂ ਕਰੂੰਗਾ ਜ਼ਰੂਰ। ਵੱਡਾ ਸਵਾਲ ਸੀ ਇਹ ਪੁੱਛ ਰਿਹਾ ਸਟੇਟ ਵੀ ਕੇਂਦਰ ਨੇ ਦਿੱਲੀ 'ਚ ਕਿਸਾਨਾਂ ਨੂੰ ਐਂਟਰੀ ਦੇਣ ਦੇ ਫੈਸਲੇ ਨਾਲ ਕੀ ਸੰਕੇਤ ਦਿੱਤਾ? ਬਲੀਵਾਲ ਜੀ, ਕੇਂਦਰ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਕਿ ਤੁਸੀਂ ਦਿੱਲੀ ਆ ਜਾਓ, ਬਰਾੜੀ ਦੇ ਵਿੱਚ ਨਿਰੰਕਾਰੀ ਮੈਦਾਨ ਆ ਜਿਹੜਾ ਤੁਹਾਡੇ ਲਈ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਬਲੀਵਾਲ ਜੀ ਸਰ ਕੇਂਦਰ ਦੇ ਇਸ ਮੂਵ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਬਲੀਵਾਲ ਜੀ
ਇੱਕ ਗੱਲ ਇਹ ਹੈ ਕਿ ਪਹਿਲਾਂ ਤਾਂ ਸੀਰੀਅਸਨੈਸ ਆਫ ਦਾ ਸੈਂਟਰ ਤਾਂ ਆਪਾਂ ਨੂੰ ਹੁਣੇ ਪਤਾ ਲੱਗ ਗਈ ਕਿ ਚੰਨੀ ਸਾਹਿਬ ਨੇ ਕਿਹਾ ਕਿ 3 ਦਿਨ ਦੀਆਂ ਛੁੱਟੀਆਂ ਆ ਗਈਆਂ ਵਿੱਚ, ਇਸ ਕਰਕੇ ਮੀਟਿੰਗ ਨਹੀਂ ਹੋ ਸਕਦੀ। ਜਿਹੜੇ ਵਿਚਾਰੇ ਕਿਸਾਨ ਠੰਡੀਆਂ ਰਾਤਾਂ ਦੇ ਵਿੱਚ ਜਾ ਕੇ ਉੱਥੇ ਸੌਣਾ, ਜਿਨ੍ਹਾਂ ਦੇ ਸਿਰ ਦੇ ਉੱਪਰ ਛੱਤ ਹੈ ਨਹੀਂ, ਤੇ ਉਹਨਾਂ ਲਈ 3 ਦਿਨ ਦੀ ਛੁੱਟੀ ਕੀ ਕਰੂਗੀ? ਤੇ ਜੇ ਕਿਸਾਨ ਉੱਠ ਕੇ ਗੁਰਪੁਰਬ ਮਨਾਉਣ ਚਲੇ ਗਏ ਆਪਣਾ ਚੰਨੀ ਸਾਹਿਬ, ਤਾਂ ਬਹੁਤ ਵੱਡੀ ਦਿੱਕਤ ਆ ਜਾਊਗੀ। ਮਲੀਵਾਲ ਜੀ ਤੁਹਾਡਾ ਸਵਾਲ ਜਾਇਜ਼ ਹੈ ਸਰ, ਪਰ ਮੇਰੀ ਇੱਕ ਬੇਨਤੀ ਹੈ ਸਰ, ਤੁਸੀਂ ਕਿਸਾਨ ਨੂੰ ਵਿਚਾਰਾ ਨਾ ਕਹੋ ਸਰ, ਫਿਰ ਮੈਨੂੰ ਕਿਸਾਨ ਕਮਜ਼ੋਰ ਲੱਗਦਾ। ਮੈਨੂੰ ਤਾਂ ਕਿਸਾਨ ਸਰ ਇੰਨਾ ਅਣਖੀ ਲੱਗਦਾ ਪਿਆ ਨਾ, ਪੁੱਛੋ ਹੀ ਨਾ ਮਲੀਵਾਲ ਜੀ, ਕਮਜ਼ੋਰ ਨਾ ਕਹੋ ਪਲੀਜ਼, ਵਿਚਾਰਾ ਨਾ ਕਹੋ। ਕਿਸਾਨ ਚਲੋ ਮੈਂ ਵਿਚਾਰਾ ਇਸ ਕਰਕੇ ਕਹਿੰਦਾ ਕਿਉਂਕਿ ਮੈਂ ਤਾਂ ਆਪ ਕਿਸਾਨ ਆ ਜੀ, ਤੇ ਇਸ ਕਰਕੇ ਕਿ ਜੋ ਜਿਸ ਹਿਸਾਬ ਨਾਲ ਉਹਦੇ ਨਾਲ ਧੱਕੇ ਤੇ ਧੱਕਾ ਹੁੰਦਾ ਆ ਰਿਹਾ, ਇਖਤਿਆਰ ਤਾਂ ਉਹ ਇੱਕ ਮਨੋਬਲ ਲੈ ਕੇ ਤੁਰ ਪਿਆ, ਤੇ ਕਿਸੇ ਦੀ ਕਮਾਂਡ 'ਚ ਨਹੀਂ ਤੁਰਿਆ, ਨੌਜਵਾਨ ਬਜ਼ੁਰਗ ਤੋਂ ਲੈ ਕੇ ਸਾਰੇ ਤੁਰੇ ਨੇ। 13 ਨਵੰਬਰ ਵਾਲੀ ਮੀਟਿੰਗ ਵੀ ਜਿੱਦਣ ਹੋਈ ਆ ਕੇਪੀ ਜੀ, ਉਦਣ ਵੀ ਸੈਂਟਰ ਨੂੰ ਪਤਾ ਜੀ 26-27 ਨੂੰ ਕਿਸਾਨਾਂ ਨੇ ਦਿੱਲੀ ਆਉਣਾ, ਤੇ ਉਹਨਾਂ ਨੇ ਦੱਸਿਆ ਉਸ ਮੀਟਿੰਗ ਦੇ ਵਿੱਚ, ਇਹਨਾਂ ਨੇ ਕਿਹਾ ਠੀਕ ਆ ਜੀ, ਉਦੋਂ ਪਹਿਲਾਂ ਆਪਾਂ 21 ਦੀ ਮੀਟਿੰਗ ਕਰਾਂਗੇ, 21 ਦੀ ਮੀਟਿੰਗ ਦਾ ਸੱਦਾ ਕੋਈ ਨਹੀਂ ਆਇਆ। ਸੈਕੰਡਲੀ ਜਿਹੜੀ ਗੱਲ, ਅੱਜ ਆਪਾਂ ਬੈਰੀਕੇਟਿੰਗ ਦੇਖੀ ਗਈ ਆ, ਕੰਡਲੀਆਂ ਤਾਰਾਂ ਦੇਖੀਆਂ ਕੱਲ ਤੇ ਅੱਜ ਦੇ ਵਿੱਚ, ਐਂ ਲੱਗਦਾ ਸੀ ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ ਦਿੱਲੀ, ਤੇ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਫੋਰਸਾਂ ਲੱਗੀਆਂ ਸੀਗੀਆਂ, ਬਾਕੀ ਆਸੂ ਗੈਸ ਦੇ ਗੋਲੇ, ਦੂਜਾ ਪਾਣੀ ਦੀਆਂ ਬਿਛਾਰਾਂ, ਇੱਕ ਅੰਨਦਾਤਾ ਲਈ ਵਰਤਣੀ ਆ ਜਿਹਦੀ ਇਹਦੀ ਸਖ਼ਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਣੀ ਆ, ਉਹਦੀ ਘੱਟ ਹੈ। ਸੈਕੰਡਲੀ ਮੈਂ ਗੱਲ ਕਰ ਰਿਹਾ ਕਿ ਜੇ ਆਪਾਂ ਇਸ ਚੀਜ਼ ਨੂੰ ਹਜੇ ਵੀ ਇਸ ਕਲੈਸ਼ ਨੂੰ ਦੂਰ ਲੈ ਕੇ ਜਾਣਾ, ਇੱਕ ਸਿੰਪਲ ਜੀ ਗੱਲ ਆ ਚੰਨੀ ਸਾਹਿਬ, ਤੁਸੀਂ ਐਡਮਿਨਿਸਟ੍ਰੇਟਰ ਰਹੇ ਹੋ, ਉਹਨਾਂ ਨੂੰ ਕਹੋ ਕਿ ਟਿਲ ਦਾ ਟਾਈਮ ਆਫ ਕਰੋਨਾ ਦਾ ਤੁਸੀਂ ਹਵਾਲਾ ਦੇ ਜਾਂਦੇ ਹੋ ਹਰੇਕ ਕਰਕੇ, ਕਰੋਨਾ ਜੀ ਦਿੱਲੀ 'ਚ, ਚਾਹੇ ਉਹ ਆਮ ਆਦਮੀ ਪਾਰਟੀ ਵਾਲੇ, ਚਾਹੇ ਚੰਨੀ ਸਾਹਿਬ ਦੀ ਪਾਰਟੀ ਲਈ ਬੀਜੇਪੀ ਹੈ, ਕਰੋਨਾ ਦਾ ਹਵਾਲਾ ਦੇ ਰਹੀ ਹੈ ਬਾਰ ਬਾਰ। ਅਗਰ ਇਹ ਕਾਨੂੰਨਾਂ ਨੂੰ ਡੈਫਰ ਕਰ ਦੋ ਟਿਲ ਦਾ ਟਾਈਮ ਆਫ ਕਰੋਨਾ, ਬਲੀਵਾਲ ਜੀ ਮੈਂ ਸਵਾਲ ਇਹ ਕੀਤਾ ਸੀਗਾ, ਸੈਂਟਰ ਨੇ ਕਹਿਤਾ ਵੀ ਤੁਸੀਂ ਐਂਟਰੀ ਕਰ ਲਓ ਦਿੱਲੀ, ਸਰ ਇਸ ਮੂਵ ਨੂੰ ਤੁਸੀਂ ਸੀਰੀਅਸ ਨਹੀਂ ਮੰਨਦੇ? ਦੇਖੋ ਗੱਲ ਇਹ ਹੈ ਜੀ, ਕੇਂਦਰ ਨੇ ਕਹਿਤਾ ਕਿ ਤੁਸੀਂ ਆ ਜਾਓ, ਪਹਿਲਾਂ ਸਵਾਗਤ ਜਿਸ ਹਿਸਾਬ ਨਾਲ ਕਿਸਾਨਾਂ ਦਾ ਕੀਤਾ ਗਿਆ ਸ਼ੰਭੂ ਬੈਰੀਅਰ ਤੋਂ ਲੈ ਕੇ ਹੁਣ ਤੱਕ, ਉਹ ਆਪਾਂ ਸਾਰਿਆਂ ਨੇ ਦੇਖਿਆ, ਹੁਣ ਉਹ ਕਈ ਚਾਲ ਹੈ ਕੀ ਨਹੀਂ ਹੈਗਾ, ਇਹ ਮੈਂ ਕਿਸਾਨਾਂ ਤੇ ਹੀ ਛੱਡਣਾ ਚਾਹੁੰਦਾ, ਕਿਉਂਕਿ ਨਹੀਂ ਤਾਂ ਇਹ ਕਹਿਣਗੇ ਕਾਂਗਰਸ ਦਾ ਪ੍ਰਯੋਜਨ ਧਰਨੇ ਨੇ, ਤੇ ਇਸ ਕਰਕੇ ਗਏ ਆ, ਇਹ ਨੈਸ਼ਨਲ ਮੀਡੀਆ ਨੇ ਵੀ ਬੜਾ ਪ੍ਰੋਜੈਕਟ ਕੀਤਾ। ਬਟ ਮੈਂ ਇਹ ਕਹਿਣਾ ਚਾਹੁੰਦਾ ਕਿ ਕਿਸਾਨ ਹਰਿਆਣੇ ਦਾ ਵੀ ਆ ਰਿਹਾ, ਰਾਜਸਥਾਨ ਦਾ ਵੀ ਆ ਰਿਹਾ, ਪੰਜਾਬ ਦਾ ਵੀ ਆ ਰਿਹਾ, ਯੂਪੀ ਤੋਂ ਵੀ ਸ਼ੁਰੂ ਹੋ ਗਿਆ, ਦੇਖੋ ਦੇਖੀ ਇਹਨੂੰ ਕਿਸਾਨ ਪਹੁੰਚ ਗਏ ਬਾਈ, ਉੱਥੇ ਇਕੱਠੇ ਨਾ ਹੋਈਏ, ਇੱਕ ਆਪਦੀ ਮੰਗ ਹੈ MSP ਦੀ, ਉਹਨੂੰ ਤਾਂ ਲੈ ਲਈਏ, ਜੇ ਆਜ਼ਾਦੀ ਮਿਲੀ ਆ, ਆਜ਼ਾਦੀ ਇਹ ਮਿਲੀ ਹੈ ਕਿ ਅਸੀਂ ਆਪਦੇ ਬਾਰਡਰ ਵੀ ਕ੍ਰੋਸ ਨਹੀਂ ਕਰ ਸਕਦੇ, ਜਿਹਦੇ ਲਈ ਸਾਡੀਆਂ ਸ਼ਹਾਦਤਾਂ ਹੋਈਆਂ, ਸਭ ਤੋਂ ਜ਼ਿਆਦਾ ਖੂਨ ਸਾਡੇ ਲੋਕਾਂ ਦਾ ਡੁੱਲਿਆ, ਪੰਜਾਬੀਆਂ ਦਾ ਡੁੱਲਿਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਤੇ ਅੱਜ ਉਹ ਜੰਜੀਰਾਂ ਤੇ ਕੰਢਲੀਆਂ ਤਾਰਾਂ ਸਾਨੂੰ ਅਹਿਸਾਸ ਕਰਾਉਂਦੀਆਂ ਦੁਬਾਰਾ ਗੁਲਾਮੀ ਦਾ, ਕਿ ਸਾਡੇ ਹੱਥ ਫੈਸਲੇ ਤੋਂ ਗਲਤ ਫੈਸਲਾ ਹੋ ਗਿਆ, ਗਲਤ ਨਿਜ਼ਾਮ ਦਿੱਲੀ ਦੇ ਤਖ਼ਤ ਤੇ ਆ ਕੇ ਬਹਿ ਗਿਆ। ਠੀਕ ਠੀਕ ਹੈ ਤਾਰਨੀ ਸਾਹਿਬ। ਸਰ ਸ਼੍ਰੋਮਣੀ ਅਕਾਲੀ ਦਲ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਵੈਲਕਮ ਕਰਦਾ, ਜਾਂ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਚਾਲ ਲੱਗਦੀ ਹੈ ਕਿ ਨੂੰ ਦਿੱਲੀ ਵਿੱਚ ਐਂਟਰੀ ਦੇ ਰਿਹਾ, ਇੰਨਾ ਕੁਛ ਕਰਤਾ ਸਰ, ਉਸ ਤੋਂ ਬਾਅਦ ਕਹਿੰਦੇ ਆ ਜਾਓ, ਪਹਿਲੇ ਕਰ ਲੈਂਦੇ ਸਰ, ਇੰਨਾ ਨੁਕਸਾਨ ਹੋਇਆ ਤਾਰਨੀ ਸਾਹਿਬ। ਦੇਖੋ ਕੇਪੀ ਜੀ, ਮੈਂ ਇਸ ਨੂੰ ਨਾ ਕੋਈ ਚਾਲ ਸਮਝਦਾ ਨਾ ਮੈਂ ਇੰਨੀ ਗੱਲ ਕਹਿੰਦਾ ਕਿ BJP ਨੇ ਹੱਥ ਦੇਖ ਲਏ ਸਿੱਖਾਂ ਦੇ, ਕਿਸਾਨਾਂ ਦੇ। ਇੱਕ ਮਿੰਟ ਤਾਰੀ ਸਾਹਿਬ ਪਲੀਜ਼, ਇਹਨੂੰ ਤੁਸੀਂ ਇਹ ਮਸਲਾ ਨਾ ਬਣਾਓ ਸਰ, ਮੈਂ ਪਹਿਲਾਂ ਹੀ ਕਿਹਾ ਸੀਗਾ ਇਹ ਸਿੱਖਾਂ ਵਾਲਾ ਮਸਲਾ ਬਣਾ ਕੇ ਸਰ ਤੁਸੀਂ ਇਹਨੂੰ ਧਰਮ ਦੀ ਰੰਗਤ ਦੇ ਦੋਗੇ। ਤਾਰੀ ਸਾਹਿਬ ਇੱਦਾਂ ਨਾ ਕਰੋ ਪਲੀਜ਼ ਸਰ, ਸਰ ਕਿਸਾਨ ਉਹ ਆ ਸਰ ਜਿਹੜਾ ਭੁੱਖੇ ਦਾ ਢਿੱਡ ਭਰਦਾ ਸਰ, ਇੱਦਾਂ ਨਾ ਕਰੋ ਪਲੀਜ਼ ਸਰ। ਰੁਕ ਜਾਓ, ਮੈਂ ਉੱਥੇ ਆਉਂਗਾ। ਨਹੀਂ ਸਰ, ਤੁਸੀਂ ਗਲਤ ਰਾਹ ਤੇ ਚੱਲ ਪਏ ਸੀ ਨਾ ਤਾਰੀ ਸਾਹਿਬ, ਮੇਰਾ ਕੰਮ ਹੈ ਰੋਕਣਾ ਸਰ। ਚਲੋ ਇੱਕ ਮਿੰਟ ਬਾਰਡਰ ਨੂੰ ਰੋਕੋ, ਮੈਂ ਕਹਿੰਦਾ ਪੰਜਾਬੀਆਂ ਦਾ ਰੋਹ ਦੇਖ ਲਿਆ। ਹਾਂ, ਇਹ ਸ਼ਬਦ ਨਾਲ ਮੈਂ ਸਹਿਮਤ ਹਾਂ, ਇਹ ਸ਼ਬਦ ਨਾਲ ਸਹਿਮਤ, ਪੰਜਾਬੀਆਂ ਦਾ ਰੋਹ ਦੇਖ ਲਿਆ। ਦੇਖੋ 15-15 ਟਨ ਦੇ ਪੱਥਰ ਸਿੱਟ ਕੇ, ਉਸ ਤੋਂ ਬਾਅਦ ਜਿਹੜੀਆਂ ਗਿਆ ਕੰਡਿਆਲੀਆਂ ਤਾਰਾਂ ਲਾ ਕੇ, ਬੈਰੀਕੇਡ ਲਾ ਕੇ, ਮਿੱਟੀ ਦੇ ਪਹਾੜ ਬਣਾ ਕੇ, ਉਹ ਫੇਰ ਵੀ ਪੰਜਾਬੀਆਂ ਨੂੰ ਰੋਕ ਨਹੀਂ ਸਕੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਜਿਵੇਂ ਬਲੀਵਾਲ ਸਾਹਿਬ ਗੱਲ ਕਰ ਰਹੇ ਹੈਗੇ ਆ, ਦੇਖੋ ਇਹ ਜਿਹੜੀ ਹਿਸਟਰੀ ਹੁੰਦੀ ਹੈ ਇਟਸ ਰਿਪੀਟਸ ਇਟਸੈਲਫ। ਜਦੋਂ 1982 ਦੇ ਵਿੱਚ ਏਸ਼ੀਆਡ 82 ਨੂੰ ਜਿਹੜਾ ਰੋਕਣ ਵਾਸਤੇ ਪੰਜਾਬੀਆਂ ਨੇ, ਸਿੱਖਾਂ ਨੇ ਧਰਮ ਯੁੱਧ ਮੋਰਚੇ ਵੇਲੇ ਜਦੋਂ ਉੱਧਰ ਨੂੰ ਰੁੱਖ ਕਰਿਆ ਸੀ, ਉਸ ਟਾਈਮ ਅੱਜ ਜਿਹੜੇ ਇਹ ਦੱਸਦੇ ਆ ਨਾ ਵੀ ਜੰਜੀਰਾਂ ਪਾ ਲਈਆਂ ਜਾਂ ਹੋਰ ਲਾਤਾ, ਇਹ ਉਦੋਂ ਵੀ ਭਜਨ ਲਾਲ ਨੇ, ਹਰਿਆਣੇ ਨੇ ਜਿਹੜਾ ਹੈਗਾ ਸੀ ਇਹਨਾਂ ਪੰਜਾਬੀਆਂ ਨੂੰ, ਇਹਨਾਂ ਸਿੱਖਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਹੋਰ ਪਿੱਛੇ ਆ ਜਾਓ,
ਜਦੋਂ ਦਿੱਲੀ ਦੇ ਵਿੱਚ ਔਰੰਗਜ਼ੇਬ ਜਿਹੜਾ ਹੈਗਾ ਰਾਜ ਕਰਦਾ ਸੀ, ਜਦੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਆਈਆਂ ਸੀ ਤਾਂ ਉਸ ਨੇ ਵੀ ਇੱਕ ਸੂਬੇਦਾਰ ਸਰਹੰਦ ਦਾ ਵਜੀਦ ਖਾਨ ਜਿਹੜਾ ਹੈਗਾ ਦਿੱਲੀ ਵੱਲ ਨੂੰ ਵੱਧਦੇ ਕਦਮਾਂ ਨੂੰ ਰੋਕਣ ਵਾਸਤੇ ਬਿਠਾਇਆ ਵਾ ਸੀ। ਠੀਕ ਹੈ, ਪੰਜਾਬੀਆਂ ਨੇ ਸਿੱਖਾਂ ਨੇ ਕਦੇ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਈਨ ਨਹੀਂ ਮੰਨੀ। ਬਿਲਕੁਲ ਠੀਕ ਹੈ ਤਾਰੀ ਸਾਹਿਬ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਤਾਰੀ ਸਾਹਿਬ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। 82 ਦੀ ਪਹਿਲਾ ਸਰਕਾਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਸਰ, 75 ਦਾ ਵੀ ਜ਼ਿਕਰ ਤੁਸੀਂ ਕਰ ਸਕਦੇ ਹੋ। ਮੇਰਾ ਸਵਾਲ ਹੈ ਤਾਰੀ ਸਾਹਿਬ, ਥੋੜ੍ਹਾ ਜਿਹਾ ਪਿੱਛੇ ਚੱਲ ਜਾਓ ਸਰ, ਸ਼੍ਰੋਮਣੀ ਅਕਾਲੀ ਦਲ ਤਾਂ ਸੋਹਲੇ ਗਾਉਂਦਾ ਪਿਆ ਸੀ ਸਰ, 5 ਜੂਨ ਨੂੰ ਆਰਡੀਨੈਂਸ ਜਦੋਂ ਆਏ ਸੀ ਤੁਸੀਂ ਤਾਂ ਸੋਹਲੇ ਗਾਉਂਦੇ ਪਏ ਸੀ ਸਰ, ਤੁਹਾਨੂੰ ਵੀ ਇਹਨਾਂ ਪੰਜਾਬੀਆਂ ਨੇ ਪਿੱਛੇ ਕੀਤਾ ਸਰ, ਤੁਹਾਨੂੰ ਵੀ ਅਸਤੀਫਾ ਦੇਣ ਲਈ ਤਾਂ ਹੀ ਮਜਬੂਰ ਕੀਤਾ ਇਹਨਾਂ ਨੇ। ਦੇਖੋ ਕੇਪੀ ਜੀ, ਉਹ ਗੱਲਾਂ ਬਾਰ ਬਾਰ ਰਿਪੀਟ ਕਰਨ ਦਾ ਕੋਈ ਮਤਲਬ ਨਹੀਂ ਹੈਗਾ ਸਰ, ਸੱਚ ਦਾ ਸੱਚ ਹੀ ਰਹਿਣਾ ਸਰ, ਜੇ ਪਹਿਲਾਂ ਦੀ ਸਰਕਾਰ ਨੇ ਰੋਕਿਆ ਸਰ ਉਹ ਵੀ ਸੱਚ ਹੈ ਸਰ, ਕਾਂਗਰਸ ਦਾ ਗੁਨਾਹ ਹੈ। ਨਹੀਂ ਉਹ ਕਲੀਅਰ ਕਰ ਚੁੱਕੇ ਹੈ ਕਿ ਇਹਨਾਂ ਨੂੰ ਬਹੁਤ ਲੁਕੋਰ ਰੱਖ ਕੇ ਜਿਹੜਾ ਹੈਗਾ ਸਾਡੇ ਸਾਹਮਣੇ ਪੇਸ਼ ਕੀਤਾ ਗਿਆ, ਪਰ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਹੈਗੀਆਂ, ਚਾਹੇ ਉਹ ਬੀਜੇਪੀ ਆਪਣਾ ਆਮ ਆਦਮੀ ਪਾਰਟੀ ਹੈਗੀ ਹੈ, ਚਾਹੇ ਉਹ ਕਾਂਗਰਸ ਹੈਗੀ ਹੈ, ਉਹਨਾਂ ਦੀ ਉਹਦੇ ਵਿੱਚ ਜਿਹੜੀ ਹੈਗੀ ਹੈ ਸ਼ਮੂਲੀਅਤ ਦੱਸ ਦੋ ਵੀ ਕੀ ਹੈਗੀ ਆ ਉਹਨਾਂ ਨੇ ਕੀ ਇਹਦੇ ਤੇ। ਜੇ ਆਪਾਂ ਪਿਛਲੀ ਗੱਲ ਕਰੀਏ ਜਦੋਂ ਕਮੇਟੀਆਂ ਬਣੀਆਂ ਉਦੋਂ ਉਸ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਹਾਜ਼ਰ ਸੀ, ਫਿਰ ਉਹ ਸਰ ਮੈਂ ਮੰਨ ਗਿਆ ਸਰ, ਧਾਰੀ ਸਾਹਿਬ ਮੈਂ ਮੰਨ ਗਿਆ ਸਰ, ਤੁਸੀਂ ਆਪ ਦਾ ਜਵਾਬ ਦਿਆ ਕਰੋ ਸਰ। ਇੱਕ ਮਿੰਟ ਪਲੀਜ਼ ਧਾਰੀ ਸਾਹਿਬ ਹੁਣ ਰੁਕ ਜੀ ਆਪਾਂ। ਸੰਗੇੜਾ ਸਾਹਿਬ ਤੁਸੀਂ ਪੁੱਛ ਰਹੇ ਸੀ ਨੁਕਤੇ ਕਿਹੜੇ ਸਰ, ਸੰਗੇੜਾ ਸਾਹਿਬ ਸਿੱਧਾ ਜਿਹਾ ਨੁਕਤਾ ਸਰ, ਸੰਵਿਧਾਨ ਦਿਵਸ ਤੇ ਅਰਵਿੰਦ ਕੇਜਰੀਵਾਲ ਜਾਂ ਤੁਹਾਡੀ ਜਿਹੜੀ ਪਾਰਟੀ ਹੈ ਸਰ ਉਹਦਾ ਸਥਾਪਨਾ ਦਿਵਸ ਸੀਗਾ, ਉਸ ਦਿਨ ਵੀ ਸਰ ਤੁਸੀਂ ਕੇਂਦਰ ਸਰਕਾਰ ਦੇ ਇਸ ਤਸ਼ੱਦਦ ਦੇ ਖਿਲਾਫ ਓਨੀ ਵਿਰੋਧਤਾ ਨਹੀਂ ਦਿਖਾਈ ਜਿਹੜੀ ਤੁਹਾਨੂੰ ਦਿਖਾਉਣੀ ਚਾਹੀਦੀ ਸੀ। ਦੂਜਾ ਨੁਕਤਾ ਇਹ ਹੈ ਸਰ, ਸੁਖਗੜਾ ਸਾਹਿਬ ਸੁਣ ਲਓ ਸਰ, ਦੂਜਾ ਨੁਕਤਾ ਇਹ ਹੈ ਸਰ ਕਿ ਤੁਸੀਂ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਕਾਨੂੰਨਾਂ ਦੇ ਖਿਲਾਫ ਕੋਈ ਬਿੱਲ ਸੋਧ ਬਿੱਲ ਨਹੀਂ ਲੈ ਕੇ ਆਏ। ਤੀਜਾ ਨੁਕਤਾ ਇਹ ਹੈ ਸਰ, ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਕਿਸਾਨ ਅੰਦੋਲਨ ਨੂੰ ਸਰ ਕੋਈ ਸਾਥ ਨਹੀਂ ਦਿੱਤਾ, ਅੱਜ ਤੁਸੀਂ ਕਹਿ ਰਹੇ ਹੋ ਅਸੀਂ ਉਹਨਾਂ ਲਈ ਚਾਹ ਦਾ, ਲੰਗਰ ਦਾ, ਖਾਣ ਪੀਣ ਦਾ, ਰਹਿਣ ਦਾ ਬੰਦੋਬਸਤ ਕੀਤਾ ਹੋਇਆ। ਸੰਗੜਾ ਸਾਹਿਬ ਸਵਾਲ ਇਸ ਕਰਕੇ ਤੁਹਾਡੇ 'ਤੇ ਉੱਠ ਰਿਹਾ, ਸੰਗੜਾ ਸਾਹਿਬ ਪੰਜਾਬ ਯੂਨਿਟ ਕਿਸੇ ਹੋਰ ਰਾਹ 'ਤੇ ਆ, ਦਿੱਲੀ ਯੂਨਿਟ ਕਿਸੇ ਹੋਰ ਰਾਹ 'ਤੇ ਆ? ਸੰਗੜਾ ਸਾਹਿਬ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹ ਸਾਰੇ ਸਬਜੈਕਟਿਵ ਦੋਸ਼ ਨੇ, ਉਹਨਾਂ ਸਾਥ ਨਹੀਂ ਦਿੱਤਾ। ਸਭ ਤੋਂ ਵੱਧ ਸਾਥ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ ਆ, ਧਾਰਮੀ ਸਾਹਿਬ ਦੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੈ ਜਿਹੜੀ ਵਾਰ ਵਾਰ ਸਿੱਖ ਲਫ਼ਜ਼ ਵਰਤਣ ਦੀ ਕੋਸ਼ਿਸ਼ ਕਰ ਰਹੇ ਆ, ਉਹ ਤਾਂ ਇਹਨਾਂ ਨੇ ਦਿਖਾਲਤਾ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਬਣਾ ਕੇ, ਸੋ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ। ਇਹਨਾਂ ਦੇ ਦਸਤਖਤ ਨੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਉੱਥੇ, ਤੇ ਇਹ ਧਾਰਮੀ ਸਾਹਿਬ ਨੇ ਕਾਂਗਰਸ ਦਾ ਦਸਤਾ ਤੇ ਮਨਪ੍ਰੀਤ ਬਾਦਲ ਜੀ ਗਏ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਮੀਟਿੰਗ ਨਹੀਂ ਅਟੈਂਡ ਕੀਤੀ, ਕਿਉਂ ਨਹੀਂ ਵਿਰੋਧ ਕੀਤਾ ਇੰਨੀ ਦੇਰ? ਅਸੀਂ ਤਾਂ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ, ਮੈਂ ਦੂਜੇ ਨੁਕਤੇ ਤੇ ਵੀ ਆ ਰਿਹਾ ਕੇਪੀ ਸਿੰਘ ਜੀ, ਮੈਂ ਆ ਰਿਹਾ ਉਹਦੇ ਤੇ ਵੀ। ਦਿੱਲੀ ਜਿਹੜੀ ਐਗਰੇਰੀਅਨ ਸਟੇਟ ਨਹੀਂ ਹੈ, ਮੈਂ ਪਹਿਲਾਂ ਵੀ ਕਈ ਕਰ ਚੁੱਕਾ, ਤੁਸੀਂ ਇਹ ਦੇਖੋ ਅੱਜ ਅਸੀਂ ਕੀ ਕੀਤਾ, ਕੱਲ ਅਸੀਂ ਕੀ ਕੀਤਾ ਆ। ਮੈਂ ਕੱਲ ਵੀ ਕਿਹਾ ਸੀਗਾ ਕਿ ਤੁਸੀਂ ਡਰਾਫਟਿੰਗ ਦੇ ਬੱਚੇ ਇੱਕ ਲਫ਼ਜ਼ ਵੱਧ ਲਿਖਿਆ ਕਿ ਘੱਟ ਲਿਖਿਆ, ਉਹਦੇ ਨਾਲ ਨਹੀਂ ਨਿਬੇੜੇ ਹੁੰਦੇ। ਅਸੀਂ ਅੱਜ ਕਿੰਨੀਆਂ ਥਾਵਾਂ ਤੇ ਪ੍ਰਧਾਨ ਮੰਤਰੀ ਦੇ ਨਿਵਾਸ ਤੱਕ ਪਹੁੰਚ ਗਏ, ਅਸੀਂ ਸੰਗੜਾ ਸਾਹਿਬ ਮੈਂ ਸਵਾਲ ਥੋੜਾ ਸੌਖਾ ਕਰ ਦੇਵਾਂ ਸਰ। ਕੱਲ ਜਦੋਂ ਸਰ ਤੁਹਾਡੀ ਪਾਰਟੀ ਨੂੰ ਸਾਰੇ ਕਿਤੇ ਘੇਰਿਆ ਗਿਆ ਤੇ ਫਿਰ ਪਾਰਟੀ ਵਿੱਚ ਮੰਥਨ ਹੋਇਆ, ਭਾਈ ਥੋੜਾ ਜਿਹਾ ਪਿੱਛੇ ਰਹਿ ਗਏ, ਅੱਜ ਥੋੜਾ ਜਿਹਾ ਤੁਸੀਂ ਅੱਗੇ ਵਧਿਓ, ਜਗਤ ਸੰਗੜਾ ਸਾਹਿਬ ਤੁਹਾਡਾ ਵੈਲਕਮ ਕੀਤਾ ਜਾ ਰਿਹਾ, ਥੋੜਾ ਜਿਹਾ ਤੁਸੀਂ ਅੱਗੇ ਵਧਿਓ, ਪਰ ਪੂਰਾ ਹਜੇ ਵੀ ਨਹੀਂ ਵਧੇ। ਤੁਹਾਡਾ ਕੀ ਖਿਆਲ ਹੈ, ਕੱਲ ਜਦੋਂ ਤੁਸੀਂ ਮੈਨੂੰ ਪੁੱਛ ਰਹੇ ਸੀ ਵੀ ਤੁਹਾਡੇ MLA ਕਿੱਥੇ ਆ, ਮੈਂ ਕਿਉਂ ਨਹੀਂ ਜਵਾਬ ਦਿੱਤਾ? ਕਈ ਵਾਰੀ ਪਾਰਟੀ ਦਾ ਪ੍ਰੋਗਰਾਮ ਨਹੀਂ ਲੀਕ ਕਰਨਾ ਹੁੰਦਾ, ਹਰ ਇੱਕ ਚੀਜ਼ ਦਾ ਫੈਸਲਾ ਹੁੰਦਾ। ਤੁਸੀਂ ਇਸ ਗੱਲੋਂ ਸਰ ਇਹ ਵੀ ਗੱਲ ਹੈਗੀ ਸੰਗੜਾ ਸਾਹਿਬ, ਤੁਸੀਂ ਇਸ ਗੱਲੋਂ ਇਮਾਨਦਾਰ ਹੋ ਸੰਗੜਾ ਸਾਹਿਬ, ਸਾਹਮਣੇ ਆ ਗਏ ਆ, ਕੱਲ ਵੀ ਆ ਗਏ ਸੀਗੇ ਕੁਝ ਸਾਹਮਣੇ। ਹਾਂ ਸੰਗੜਾ ਸਾਹਿਬ, ਤੁਸੀਂ ਇਸ ਤਰ੍ਹਾਂ ਦੀ ਗੱਲ ਨਹੀਂ, ਇਸ ਗੱਲੋਂ ਇਹ ਸਬਜੈਕਟਿਵ ਜੱਜਮੈਂਟ ਹੈ ਸਾਡਾ ਸੰਗੜਾ ਸਾਹਿਬ ਸ਼ੁਰੂ ਤੋਂ ਹੀ। ਠੀਕ ਹੈ ਸਰ, ਕਲੀਅਰ ਕੱਟ ਸਟੈਂਡ ਹੈ, ਠੀਕ ਹੈ, ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ, ਵੀ ਆਰ ਫਾਈਟਿੰਗ ਟੂਥ ਐਂਡ ਨੇਲ। ਠੀਕ ਹੈ ਸੰਗੜਾ ਸਾਹਿਬ, ਤੁਸੀਂ ਵੈਸੇ ਨਿੱਜੀ ਤੌਰ ਤੇ ਬੜੇ ਇਮਾਨਦਾਰ ਲੱਗਦੇ ਹੋ ਮੈਨੂੰ, ਗੱਲਾਂ ਨੂੰ ਤੁਸੀਂ ਐਡਮਿਟ ਕਰਦੇ ਹੋ, ਤੁਸੀਂ ਇਹ ਵੀ ਐਡਮਿਟ ਕੀਤਾ ਕਿ ਪਾਰਟੀ ਵਿੱਚ ਮੰਥਨ ਹੋਇਆ, ਇੱਥੇ ਸਾਡੇ ਕੋਲ ਸਾਰੀ ਜਾਣਕਾਰੀ ਹੈ ਸਰ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਮੰਥਨ ਤਾਂ ਕਰਨਾ ਹੀ ਪਊਗਾ, ਪਰ ਮੈਂ ਵਾਰ ਵਾਰ ਤੁਹਾਨੂੰ ਆਗਾਹ ਕਰ ਰਿਹਾ, ਸਿਆਸੀ ਧਿਰਾਂ ਇਸ ਮੁੱਦੇ ਨੂੰ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰਨਗੀਆਂ। ਜੇ ਅੱਜ ਇੱਕ ਕੌਮ ਨਾਲ ਜੋੜਿਆ ਜਾ ਰਿਹਾ, ਉਸ ਤੋਂ ਬਾਅਦ ਜਿਹੜੇ ਮੈਦਾਨ ਵਿੱਚ
किसान इकट्ठे हो जाएंगे उस मैदान में भी किसी धर्म न जोड़ दिया जाऊगा। इस करके धर्म की सियासत तो पासे रहियो, किसान मुद्दे पर ही गलबात करियो, किसान मुद्दे पर ही सवाल करियो, उस मुद्दे पर जवाब लियो। असी को सवाल कर रहे हूँ अगे की है वापस आके फिर पूछूंगा जरूर। केंद्र ने दिल्ली किसानों एंट्री देने के फैसले का की संकेत दिता? चन्नी साहब सर तुम दिल्ली किसानों एंट्री देने वास्ते कहता भी तुम आ जाओ। मेरा सवाल है चन्नी साहब, तुहाडे इस स्टेप विच बिजनेस नहीं देखती पिचानी साहब? गल ये हैगी है कि देखो केंद्र सरकार ने तो कहता भी तुसी आ जाओ, दिल्ली च एंट्री हो गई है और अलाउड है, सारे बॉर्डर जिहड़े आगे ने खुल गए। पर मैं हुणे देख रहा सीगा कि हुण वो कहिंदे असीं इत्थे ही टिकरी बॉर्डर दा जिहड़ा सिंधू बॉर्डर है असीं उत्थे ही रहना, अगे नहीं जाना। किसान जथेबंदियां दी ओ एकजुट नहीं हैगे इस मुद्दे ते। सर तुसी पहल कीती सी ना दिल्ली सील करनी है, सर उन्होंने दस्ताब सील किवें हुंदी है, हुण तुसी नजिठो उहनां नाल? नहीं वो कर रहे असीं, मैं वैसे गल कर रहा। दूसरी गल मैं कहनी चाहना हैगा कि जो धारनी साहब ने स्टेटमेंट दिती है कि सिक्खी का मसला हैगा और फिर तुहाडे कहते भी ये पंजाब का मसला है, मैं कहूंगा यह कि जिहड़ा मसला हैगा ना है किसान दी किसानी का मसला हैगा, आपां इसनूं कोई होर रंगत ना देईए, वह रंगत बहुत महंगी पएगी और यह कले किसान कले पंजाबी जां सिख नहीं, हिंदुस्तान की किसानी दे विच सारे मुल्क दे विच सारे किसान ने। और जे आपां इह देखिए ते चलो बीजेपी नूं सर इह समझ तां आ गई भी देश दे विच किसान हैगे आ, सर इह समझ तां आ गई। चल मैं तुहानूं धन्नवाद करदा चन्नी साहब। के पी जी इह समझ सारयां नूं हैगी है कि उह साडी एग्री इह बेस्ड इकोनमी हैगी है हिंदुस्तान दी, किसे पार्टी तों इंडिपेंडेंट नहीं हैगा और कोई पार्टी, मैं तुहानूं वार वार इह यकीन दवा सकदा हैगा कि इहदे विच कोई पार्टी कोई किसानी दे खिलाफ फैसला नहीं लेगी, सिर्फ ते सिर्फ एक ओदी बेहतरी आसर। हजे भी खेतीबाड़ी मंत्री साहब चन्नी साहब खेतीबाड़ी मंत्री साहब हजे भी कह रहे हैं खेती कानून समय की लोड़ है इसलिए बनाए गए। सर इहदा मतलब की हुंदा? इहदा मतलब हुंदा है असी पिछे नहीं हटना गा। सर तुसी कुछ होर कहने हो सर, स्टूडियो दे विच आ के कुछ होर कहने हो सर, पिछे कुछ होर है सर चन्नी साहब? इहदा इह नहीं नहीं इहदा इह मतलब नहीं हैगा, तां ही दोबारा बुलाए ने, पहला भी 7 घंटे दी मीटिंग होई सी, हुण भी इहदा कोई हल, जे इहदा हल निकलेगा तां केवल ते केवल बीजेपी पार्टी केंद्र दी सरकार ही कटेगी, होर किसी ने नहीं कटना। मैनूं एक मिनट होर दे दो, मैं बलीवाल साहब दा भी थोड़ा जिहा दसना चाहना कि इह सिर्फ जिन्हें इन हांजी जी जी बलीवाल साहब की जवाब देना चाहनी साहब तुसीं मैनूं दस दो। हाँ मैं थोनूं दस रहा, थोड़े राही इन्हां कोले पहुंचेगा। हाँ बोलो। मैं थोनूं अड्रेस कर रहा कि इह जिहड़ी हितैषी जिहड़ी गल कहिंदे ने उह केवल ते केवल इन्हां नूं सूट कीता है, नहीं तां महामारी के दौरान जिस तरह का कोई प्रबंध नहीं, पंजाब इज नोन फॉर द पुअर परफॉर्मेंस इन फॉर कोरोना और ओदे विच जिन्ना साडा नुकसान होया और जिन्नी माड़ी दुर्दशा हुई हैगी है और ओदा कोई इन्हां ने सिर्फ इन्हां दे काम आ गया हो जिहड़ी किसानी दा जिहड़ा मुद्दा आ गया सारे मुद्दे पिछे पै गए। चन्नी साहब सियासी तौर ते चन्नी साहब मैं तुहाडी इस गल नाल इतफाक रख के अगे वधदा चन्नी साहब, मैं तुहानूं सवाल करदा, इह किसानां दा अंदोलन सर, किसान किसानों का अंदोलन सर कांग्रेस स्पॉन्सर तो नहीं लगता तुहानू? मैं निजी राय दे दी, बीजेपी की राय मैं पता सर, इन्हां दा इन्हां दे सारे जिहड़े कपले सी ओह सारे ढके गए। नहीं चन्नी साहब मेरा सवाल हो रहा है, चन्नी साहब मेरा सवाल हो रहा है सर, चन्नी साहब ना इदां ना करो, चन्नी साहब तुसीं आपदी गल रख लई ना सर, मेरा सवाल भी लै लो। तुसीं निजी तौर पर दस्सो सर, पार्टी की राय मैं पता है वह कहिंदे कांग्रेस स्पॉन्सर है, तुसीं निजी राय दस्सो चन्नी साहब नूं की लगदा, पंजाब दे बछिंदे हो ना सर तुसीं चन्नी साहब, यह कांग्रेस स्पॉन्सर अंदोलन है सर? कांग्रेस दी पेटनेज दे नाल होया सारा कुछ। चलो ठीक ठीक है चन्नी साहब, मजबूर हो तुसी मैनूं पता सर। एक सेकंड नहीं मैं चन्नी साहब होर वक्त नहीं दे सकदा, मैं अगे आ जाऊंगा सर, अगे आ जाऊंगा चन्नी साहब, अगे आ जाऊंगा, प्लीज इदां ना करो। बलीवाल जी तुहानूं रास आ गया सर, इह बलीवाल जी तुहाडे ते बहुत वड्डा इल्जाम है, तुहाडी सरकार ने कोई काम नहीं कीते। गल इह है कि मैं कहा जी साडी सरकार ने काम कीते या ना कीते, इहनां नूं इह काम करन लई किहने कहा सी, इही लै के आए ने ना, ना लैके आउंदे। असीं तां इहनां दे बहुत धन्नवादी हाँ कि देश दा 70% किसान इहनां ने कांग्रेस ही बनाता, ते सैकंडली जे उहनां ने बनाता ते असीं किसान नूं जिहड़े इहनां विचोलिए बीजेपी दे लोक बैठे ने
ਉਹਨਾਂ ਦੇ ਥਰੂ ਅੰਡਾਨੀ ਅੰਬਾਨੀ ਨੂੰ ਵੇਚਣ ਨਹੀਂ ਦੇਣਾ ਤੇ ਉਹਦੇ ਲਈ ਸੰਘਰਸ਼ ਜਿੰਨਾ ਮਰਜ਼ੀ ਕਰਨਾ ਤੁਸੀਂ ਬਲੀਵਾਲ ਜੀ ਬਲੀਵਾਲ ਜੀ ਇੱਕ ਤਾਂ ਤੁਸੀਂ ਇਹ ਵਹਿਮ ਚ ਨਾ ਰਹੋ ਸਰ 70% ਕਿਸਾਨ ਹੈ ਕਾਂਗਰਸੀ ਹੋ ਗਏ ਇਹ ਵਹਿਮ ਚ ਨਾ ਰਹੋ ਬਲੀਵਾਲ ਜੀ ਮੇਰੀ ਗੱਲ ਸੁਣਿਆ ਅਸੀਂ ਕਹਿ ਨਹੀਂ ਰਹੇ ਇਹ ਕਹੀ ਜਾਂਦੇ ਆ ਸਾਰੀ ਪਾਰਟੀਆਂ ਵਾਲੇ ਕਹੀ ਜਾਂਦੇ ਆ ਸਾਰੇ ਮੀਡੀਆ ਹਾਊਸਿਸ ਕਹੀ ਜਾਂਦੇ ਆ ਮੈਂ ਤਾਂ ਹੱਥ ਜੋੜ ਕੇ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ ਕਿ ਇਹਨਾਂ ਨੇ ਬਣਾ ਦੇ ਤੇ ਬਣ ਜਾਣ ਉਹ ਕਹਿੰਦੇ ਤੇ ਇਹਨਾਂ ਨੂੰ ਗੱਡੀ ਉਹ ਪਾਸੇ ਕਰ ਦੇਣ ਸਾਈਕਲ ਲਈ ਮੈਂ ਗੱਲ ਕਰਦਾ ਕਿ ਇਹਨਾਂ ਨੇ ਗੱਲ ਕੀਤੀ ਕਿ ਕਾਂਗਰਸੀ ਸਪੌਂਸਰ ਸਾਡੇ MLA ਪਹਿਲਾਂ ਕਿਸਾਨ ਨੇ ਜਾਂ ਸਾਡੇ ਪਾਰਟੀ ਦੇ ਲੀਡਰ ਨੇ ਚਾਹੇ ਉਹ ਕੇਵਲ ਢਿੱਲੋਂ ਹੋਣੀ ਨੇ ਰਾਜਾ ਵੜਿੰਗ ਹੈ ਚਾਹੇ ਉਹ ਜੀਰਾ ਵਾ ਕੁਲਜੀਤ ਨਾਗਰ ਸਾਰੇ ਗਏ ਨੇ ਲੋਕਾਂ ਦੇ ਨਾਲ ਗਏ ਨੇ ਸਹਿਮਤੀ ਨਾਲ ਗਏ ਆ ਸੈਕਿੰਡਲੀ ਗੱਲ ਮੈਂ ਧਾਰਨੀ ਸਾਹਿਬ ਦੀ ਗੱਲ ਦਾ ਜਵਾਬ ਦੇਣਾ ਚਾਹੁੰਦਾ KP ਜੀ ਤੁਹਾਨੂੰ ਯਾਦ ਹੋਣਾ ਅਕਾਲੀ ਦਲ ਨੇ 26-27 ਨੂੰ ਕੂਚ ਕਰਨਾ ਸੀ ਦਿੱਲੀ ਨੂੰ ਕੋਈ ਕੀਤਾ ਗਿਆ ਅਸੀਂ ਤਿੰਨੋਂ ਪਾਰਟੀਆਂ ਵਾਲੇ ਤਾਂ ਲੱਭ ਰਹੇ ਹਾਂ ਬੀਜੇਪੀ ਵਾਲੇ ਵੀ ਲੱਭ ਰਹੇ ਆ ਇਹਨਾਂ ਦੇ ਆਪ ਵਾਲੇ ਵੀ ਲੱਭ ਰਹੇ ਅਸੀਂ ਵੀ ਲੱਭ ਰਹੇ ਮੈਂ ਕਰ ਰਿਹਾ ਸਵਾਲ ਮੈਂ ਕਰ ਰਿਹਾ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣਾਉਣ ਦੇ ਲਈ ਤੁਰੀ ਫਿਰਦੀ ਹੈ ਠੀਕ ਹੈ ਮੈਂ ਲੈ ਰਿਹਾ ਇਹ ਸਵਾਲ ਹੀ ਲੈ ਕੇ ਆਇਆ ਸੀ ਰੈਫਰੈਂਸ ਤੇ ਸਾਈਨ ਇਹ ਲੈ ਕਰਕੇ ਆਏ ਨੇ ਉਸ ਤੇ ਠੀਕ ਮੈਂ ਸਵਾਲ ਲੈ ਕੇ ਧਾਰਨੀ ਸਾਹਿਬ ਸਰ ਤੁਹਾਡੇ ਟਰੈਕਟਰ ਟਰਾਲੀਆਂ ਕਿੱਥੇ ਗਏ ਸਰ ਹਾਂਜੀ ਤੁਹਾਡੇ ਟਰੈਕਟਰ ਟਰਾਲੀਆਂ ਕਿੱਥੇ ਗਏ ਸਰ ਆਇਲ ਚੇਂਜ ਲਈ ਗਏ ਹੋਏ ਜੀ ਹਾਂ ਮੈਂ ਦੱਸਦਾ ਜੀ ਜਵਾਬ ਦਿੰਦਾ ਹਾਂ ਪਹਿਲਾਂ ਤਾਂ ਮੈਂ ਇਹਨਾਂ ਦਾ ਜਵਾਬ ਦੇ ਦਵਾਂ ਇਹ ਚੰਨੀ ਸਾਹਿਬ ਦਾ ਕਿ ਚੰਨੀ ਸਾਹਿਬ ਇਹ ਇਕੱਲੇ ਕਿਸਾਨਾਂ ਦਾ ਸੰਘਰਸ਼ ਨਹੀਂ ਇਹ ਗੱਲ ਨੋਟ ਕਰ ਲਓ ਅੱਜ ਇਹ ਸੰਘਰਸ਼ ਮਜ਼ਦੂਰਾਂ ਦਾ ਔਰ ਵਪਾਰੀਆਂ ਦਾ ਵੀ ਬਣ ਚੁੱਕਿਆ ਕਿਉਂਕਿ ਆੜਤੀ ਨੂੰ ਤੁਸੀਂ ਵਿਚੋਲਾ ਦੱਸਦੇ ਆ ਮਜ਼ਦੂਰਾਂ ਨੂੰ ਤੁਸੀਂ ਵਿਹਲਾ ਕਰਨ ਨੂੰ ਫਿਰਦੇ ਆ ਵੱਡੇ ਵੱਡੇ ਤੁਸੀਂ ਅੰਬਾਨੀਆਂ ਅਡਾਨੀਆਂ ਦੇ ਜਿਹੜੇ ਵੱਡੇ ਵੱਡੇ ਉਹ ਲਾਤੇ ਔਰ ਇਹ ਜਿਹੜੀ ਦੱਸਦੇ ਹੈਗੇ ਨਾ ਇਹ ਆਪਣੇ ਬਲੀਆਵਾਲ ਸਾਹਿਬ ਕਿ ਅੰਬਾਨੀ ਅਡਾਨੀ ਨੂੰ ਅਸੀਂ ਇੱਥੇ ਆਉਣ ਨਹੀਂ ਦੇਵਾਂਗੇ ਆਉਣ ਨੂੰ ਤੁਸੀਂ ਆਪ ਤਾਂ ਉਹਨਾਂ ਲੈ ਕੇ ਆਏ ਆ ਮੋਗੇ ਦੇ ਵਿੱਚ ਤੁਸੀਂ ਇਹ ਤੋਂ ਪਹਿਲਾਂ ਜਿਹੜੇ ਹੈਗੇ ਆ ਇਹੋ ਜਿਹੀ ਜਿਹੜੇ ਸਾਹਿਬ ਤਾਨੀਆ ਤੁਸੀਂ ਵੀ ਲੈ ਕੇ ਆਏ ਹੋ ਤਾਨੀਆ ਤੁਸੀਂ ਵੀ ਲੈ ਕੇ ਇਹ ਵੀ ਲੈ ਕੇ ਆਏ ਹੁਣ ਅਗਲੀ ਗੱਲ ਸੁਣ ਲਓ ਗੱਲ ਤੁਸੀਂ ਗੱਲ ਮੈਨੂੰ ਜਿਹੜੀ ਗੱਲ ਤੋਂ ਹਟਾਉਣਾ ਚਾਹੁੰਦੇ ਆ ਮੈਂ ਇੱਕ ਗੱਲ KP ਜੀ ਗੱਲ ਕਰ ਦਵਾਂ ਕਿ ਪੰਜਾਬ ਨੂੰ ਗੁਰੂਆਂ ਦੀ ਧਰਤੀ ਦੇ ਨਾਂ ਦੇ ਤੌਰ ਤੇ ਜਾਣਿਆ ਜਾਂਦਾ ਇੱਥੇ ਚਾਹੇ ਕੋਈ ਹਿੰਦੂ ਹੋਵੇ ਚਾਹੇ ਕੋਈ ਸਿੱਖ ਹੋਵੇ ਉਹ ਬੋਲੇ ਸੋ ਨਿਹਾਰ ਦਾ ਨਾਰਾ ਮਾਰ ਕੇ ਹੀ ਤੁਰਦਾ ਇਸ ਕਰਕੇ ਤੁਸੀਂ ਸਿੱਖੀ ਨੂੰ ਵਿੱਚੋਂ ਕੱਢ ਨਹੀਂ ਸਕਦੇ ਕੱਲ ਵੀ ਤੁਸੀਂ ਦੇਖਿਆ ਹੋਣਾ ਹਰ ਪੱਥਰ ਚੱਕਣ ਵੇਲੇ ਬੋਲੇ ਸੋ ਨਿਹਾਰ ਸਤਿ ਸ੍ਰੀ ਅਕਾਲ ਜਦੋਂ ਆਰਮੀ ਵੀ ਤੁਰਦੀ ਹੈ ਉਹ ਵੀ ਬੋਲੇ ਸੋ ਨਿਹਾਰ ਸਤਿ ਸ੍ਰੀ ਅਕਾਲ ਤੁਰਦੀ ਹੈ ਸੋ ਪੰਜਾਬੀ ਨੂੰ ਗੁਰੂਆਂ ਤੋਂ ਪਿੱਛੇ ਨਹੀਂ ਕਰਿਆ ਜਾ ਸਕਦਾ ਧਾਰਨੀ ਤੂੰ ਦਿੱਲੀ ਕਿਉਂ ਨੀ ਗਿਆ ਹੈਗਾ ਮੈਂ ਵੀ ਆਹ ਕੰਮ ਕਰ ਰਿਹਾ ਹੈਗਾ ਆਪਣੀ ਪਾਰਟੀ ਲਈ ਕਰ ਰਿਹਾ ਔਰ ਪਾਰਟੀ ਤੋਂ ਵੀ ਪਹਿਲਾਂ ਕਿਸਾਨਾਂ ਲਈ ਕਰ ਰਿਹਾ ਕੱਲ ਨੂੰ ਤੁਸੀਂ ਚਾਹੁੰਦੇ ਸੀ ਕਿ ਤੁਹਾਡਾ ਡਿਪਟੀ ਕਮਿਸ਼ਨਰ ਜਿਹੜਾ ਹੈਗਾ ਟੇਕ ਓਵਰ ਕਰ ਲਵੇ ਔਰ ਨਾਲ ਦੀ ਨਾਲ ਜਿਹੜਾ ਹੈਗਾ SGPC ਜਿਹੜਾ ਹੈਗਾ ਉਹਦੇ ਤੇ ਜਿਹੜੀ ਤੁਹਾਡੀ ਬੁਰੀ ਨਜ਼ਰ ਹੈਗੀ ਆ ਤੁਸੀਂ ਉਹਦੇ ਤੇ ਕਰ ਚਲੋ ਠੀਕ ਹੈ ਧਾਰਨੀ ਸਾਹਿਬ ਆਪਾਂ ਸਰ ਫਿਰ ਉੱਥੇ ਖੜੇ ਆ ਧਾਰਨੀ ਸਾਹਿਬ ਆਪਾਂ ਫਿਰ ਉੱਥੇ ਖੜੇ ਆ ਸਰ ਮੁੱਦੇ ਤੇ ਆਓ ਨਾ ਸਰ ਬਾਦਲ ਦੇ ਹੀ ਆਪਣਾ ਜਿਹੜਾ ਹੈਗਾ ਮੁੱਦੇ ਤੇ ਆਓ ਸਰ ਧਾਰਨੀ ਸਾਹਿਬ ਧਾਰਨੀ ਸਾਹਿਬ ਮੁੱਦੇ ਤੇ ਆਓ 26-27 ਨੂੰ ਸਰ ਤੁਸੀਂ ਦਿੱਲੀ ਜਾਣਾ ਸੀ ਕਿ ਨਹੀਂ ਜਾਣਾ ਸੀ ਬਿਲਕੁਲ ਜਾਵਾਂਗੇ ਜੀ ਬਿਲਕੁਲ ਜਾਣਾ ਸੀ ਸਰ 26-27 ਦਾ ਤੁਹਾਡਾ ਐਲਾਨ ਸੀ ਜਾਂ ਨਹੀਂ ਬਿਲਕੁਲ ਕਿਸਾਨਾਂ ਦੇ ਵਿੱਚ ਘੱਟੋ ਘੱਟ 70% ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੈਗੇ ਆ 26-27 ਨੂੰ ਦਿੱਲੀ ਜਾਣਾ ਸੀ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਨਹੀਂ ਜਾਣਾ ਸੀ ਜਾਵਾਂਗੇ ਬਿਲਕੁਲ ਜਾਵਾਂਗੇ ਇੱਕ ਹੋਰ ਛੋਟਾ ਬ੍ਰੇਕ ਲਊਗਾ ਬ੍ਰੇਕ ਲਊਗਾ ਠੀਕ ਹੈ ਸਰ ਧਾਰਨੀ ਸਾਹਿਬ ਠੀਕ ਹੈ ਸਰ ਸਾਡੇ ਦਰਸ਼ਕ ਫੈਸਲਾ ਕਰਦੇ ਸਰ ਅਸੀਂ ਕੋਈ ਨਹੀਂ ਹੁੰਦੇ ਫੈਸਲਾ ਕਰਨ ਵਾਲੇ ਅਸੀਂ ਤੁਹਾਡੇ ਤੋਂ ਸਵਾਲ ਕਰਦੇ ਹਾਂ ਇਹ ਸਵਾਲ ਇਹ ਜਨਤਾ ਜਨਾਰਦਨ ਦੇ ਆ ਜਦੋਂ ਤੱਕ ਇਹ ਸਾਨੂੰ ਸਵਾਲ ਦਿੰਦੇ ਰਹਿਣਗੇ ਅਸੀਂ ਇਹਨਾਂ ਸਵਾਲ ਪੁੱਛਦੇ ਰਹਾਂਗੇ ਅਤੇ ਉਹਨਾਂ ਸਵਾਲਾਂ ਦੇ ਜਵਾਬ ਲੈਣਾ ਸਾਡਾ ਕੰਮ ਹੈ ਜੇ ਤੁਸੀਂ ਜਵਾਬ ਨਹੀਂ ਦੇ ਸਕਦੇ ਇਹ ਤੁਹਾਡੀ ਪਾਰਟੀ ਲਾਈਨ ਹੈ ਜਾਂ ਤੁਹਾਡੀ ਮਜਬੂਰੀ ਹੋ ਸਕਦੀ ਹੈ ਵਾਪਸ ਆ ਰਿਹਾ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਲ ਇਹ ਪੁੱਛ ਰਿਹਾ ਕੇਂਦਰ ਨੇ ਦਿੱਲੀ 'ਚ ਕਿਸਾਨ ਨੂੰ ਐਂਟਰੀ ਦੇਣ ਦੇ ਫੈਸਲੇ ਨਾਲ ਕੀ ਸੰਕੇਤ ਦਿੱਤਾ ਸੰਘੇੜਾ ਸਾਹਿਬ ਇੱਕ ਤੁਹਾਡੀ ਪਾਰਟੀ ਸਰ ਦਿੱਕਤ ਜਿਹੜੀ ਮੈਨੂੰ ਸਮਝ ਆਈ ਹੈ ਹੋ ਸਕਦਾ ਤੁਹਾਨੂੰ ਵੀ ਉਹੀ ਸਮਝ ਆਈ ਹੋਈ ਸੰਘੇੜਾ ਸਾਹਿਬ ਤੁਸੀਂ ਬੜੇ ਸਿਆਣੇ ਹੋ ਸੰਘੇੜਾ ਸਾਹਿਬ ਮੈਨੂੰ ਇਹ ਸਮਝ ਆ ਰਿਹਾ ਕਿ ਦਿੱਲੀ ਦੇ ਵਿੱਚ ਕਰੋਨਾ ਬਹੁਤ ਫੈਲਿਆ ਹੋਇਆ ਸੰਘੇੜਾ ਸਾਹਿਬ ਲਗਾਤਾਰ ਉੱਥੇ ਕੇਸਿਸ ਆ ਰਹੇ ਆ ਤੁਸੀਂ ਸੈਂਟਰ ਤੋਂ ਮਦਦ ਵੀ ਮੰਗੀ ਹੈ ਅਤੇ ਉਸ ਉਹਨਾਂ ਹਾਲਾਤਾਂ ਵਿੱਚ ਸਰ ਤੁਸੀਂ ਜੇ ਕਿਸਾਨਾਂ ਨੂੰ ਵੈਲਕਮ ਕਰਦੇ
ਤੁਹਾਡੇ ਲਈ ਸਰ ਦੁੱਧਾਂ ਵਾਲੀ ਸਥਿਤੀ ਖੜੀ ਹੋ ਜਾਣੀ ਸੀ ਵੀ ਇੱਕ ਤਾਂ ਕਰੋਨਾ ਕਾਲ ਹੈ ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਸਰ ਰਿਪੋਰਟਾਂ ਰੱਖੀਆਂ ਸਾਡੇ ਸਾਹਮਣੇ ਉਸ ਦੇ ਵਿੱਚ ਤੁਸੀਂ ਕਿਸਾਨਾਂ ਨੂੰ ਵੈਲਕਮ ਕਰਦੇ ਫਿਰ ਤੁਹਾਡੇ 'ਤੇ ਸਵਾਲ ਉੱਠ ਜਾਣੇ ਸੀਗੇ ਤੁਹਾਡੇ ਸਿਆਸੀ ਫੈਸਲਿਆਂ 'ਤੇ ਸਵਾਲ ਉੱਠ ਜਾਣੇ ਸੀ ਸਗੇੜਾ ਸਾਹਿਬ ਇਹ ਮਜਬੂਰੀ ਸੀਗੀ ਕੇਜਰੀਵਾਲ ਅੱਗੇ ਕੋਈ ਇੱਦਾਂ ਦੀ ਮਜਬੂਰੀ ਨਹੀਂ ਹੈ ਦੇਖੋ ਗੱਲ ਸੁਣੋ ਇਹ ਜਾਣ ਬੁੱਝ ਕੇ ਮੇਰੇ ਮੂੰਹ 'ਚ ਗੱਲਾਂ ਪਾਈਆਂ ਜਾ ਰਹੀਆਂ ਕੇਪੀ ਸਿੰਘ ਜੀ ਤੁਸੀਂ ਨਾ ਕਹੋ ਬਾਕੀ ਪਾਰਟੀਆਂ ਤਾਂ ਕਹਿਣ ਕਿਉਂਕਿ ਮੁੱਖ ਮੁੱਦੇ ਤੇ ਫਿਰ ਬੰਦਾ ਸਪਸ਼ਟੀਕਰਨ ਨਹੀਂ ਦਿੰਦਾ ਰਹਿੰਦਾ ਮੁੱਖ ਮੁੱਦੇ ਤੇ ਨਹੀਂ ਬੋਲ ਸਕਦਾ ਮੁੱਖ ਦੋਸ਼ੀ ਸਭ ਤੋਂ ਵੱਡੀ ਪਾਰਟੀ ਜਿਹੜੀ ਆ ਉਹ ਹੈਗੀ ਭਾਰਤੀ ਜਨਤਾ ਪਾਰਟੀ ਜਿਹਨੇ ਕੋਵਿਡ 19 ਦੇ ਸਮੇਂ ਦਾ ਐਮਰਜੈਂਸੀ ਦੇ ਸਮੇਂ ਦਾ ਫਾਇਦਾ ਉਠਾ ਕੇ ਉਹ ਕਾਨੂੰਨ ਪਾਸ ਕੀਤੇ ਜਿਹਨਾਂ ਨੂੰ ਪਾਸ ਕਰਨ ਲਈ ਕੋਈ ਐਮਰਜੈਂਸੀ ਦੀ ਲੋੜ ਨਹੀਂ ਸੀਗੀ ਕੋਈ ਉਹ ਏਦਾਂ ਥੋੜੀ ਸੀਗਾ ਵੀ ਨੀਤੀ ਅੱਜੇ ਹੀ ਬਦਲੋ ਐਗਰੀਕਲਚਰ ਦੀ ਫਿਰ ਐਗਰੀਕਲਚਰ ਡੁੱਬ ਰਹੀ ਹੈ ਇਹਦੇ ਨਾਲ ਬਹੁਤ ਉੱਪਰ ਨੂੰ ਚਲ ਜਾਣੀ ਹੈ ਸੋ ਮੁੱਖ ਦੋਸ਼ੀ ਭਾਰਤੀ ਜਨਤਾ ਪਾਰਟੀ ਹੈ ਨਾਲ ਕਾਂਗਰਸ ਪਾਰਟੀ ਬਰਾਬਰ ਦੀ ਦੋਸ਼ੀ ਆ ਜਿਹਨੂੰ ਡੇਢ ਸਾਲ ਪਹਿਲੇ ਪਤਾ ਲੱਗਾ ਤੇ ਕੀ ਹੋਣਾ ਆ ਔਰ ਧਾਰਮੀ ਸਾਹਿਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਮਨਿਆਦੀ ਕਰਨ ਵਾਲੇ ਸੀਗੇ ਇੱਕ ਬੜੇ ਵਧੀਆ ਕਾਨੂੰਨ ਹੈ ਜੀ ਬੀਬੀ ਹਰਸਿਮਰਤ ਕੌਰ ਬਾਦਲ ਦੇ ਉੱਥੇ ਦਸਤਖਤ ਨੇ ਇਹਨਾਂ ਨੇ ਕਦੇ ਤੋਮਰ ਸਾਹਿਬ ਨੂੰ ਬੁਲਾ ਕੇ ਪ੍ਰੈਸ ਕਾਨਫਰੰਸ ਕਰਾ ਰਹੇ ਨੇ ਇੱਕ ਸੁਖਬੀਰ ਬਾਦਲ ਸਾਹਿਬ ਇੱਕ ਚਿੱਠੀ ਚੱਕੀ ਫਿਰਦੇ ਰਹੇ ਐਮ ਐਸ ਪੀ ਦੀ ਚਿੱਠੀ ਲਿਖਤੀ ਤੋਮਰ ਸਾਹਿਬ ਨੇ ਇਹਨਾਂ ਨੇ ਤਾਂ ਅੱਕ ਚੱਪ ਕੇ ਇਹ ਵਾਪਸ ਆਏ ਆ ਅਸੀਂ ਕੇ ਪੀ ਸਿੰਘ ਜੀ ਪਹਿਲੇ ਦਿਨ ਤੋਂ ਹੀ ਨਾਲ ਹੈ ਸਮਰੱਥਾ ਅਨੁਸਾਰ ਪੂਰਾ ਜ਼ੋਰ ਸ਼ੋਰ ਨਾਲ ਅਸੀਂ ਕਰ ਰਹੇ ਹਾਂ ਅੱਜ ਦੀਆਂ ਤੁਸੀਂ ਸਾਡੀਆਂ ਐਕਟੀਵਿਟੀਜ਼ ਦੇਖੋ ਕੱਲ ਦੀਆਂ ਦੇਖੋ ਪਹਿਲੇ ਦਿਨ ਤੋਂ ਹੀ ਅਸੀਂ ਅੰਦੋਲਨ ਦੇ ਨਾਲ ਹਾਂ ਸਾਨੂੰ ਬਿਨਾਂ ਮਤਲਬ ਤੋਂ ਹੀ ਕਹੀ ਜਾਂਦੇ ਆ ਸਭ ਤੋਂ ਖਤਰਨਾਕ ਪਾਰਟੀ ਹੈਗੀ ਭਾਰਤੀ ਜਨਤਾ ਪਾਰਟੀ ਪਰ ਇਹ ਹੋ ਰਿਹਾ ਡਬਲਿਊ ਟੀ ਓ ਦੇ ਤਹਿਤ 1994 ਤੋਂ ਕਾਂਗਰਸ ਪਾਰਟੀ ਦੀ ਮੰਡੀ ਬੋਰਡ ਚ ਰਹੇ ਹੋ ਸਗੜਾ ਸਾਹਿਬ ਔਰ ਜਿਹੜੀ ਗੱਲ ਚੱਲੀ ਆ ਲੈ ਕੇ ਆਉਣ ਦੀ ਦਾਨੀਆਂ ਬਾਨੀਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਾਂਗਰਸ ਦੇ ਨੁਮਾਇੰਦਿਆਂ ਲਈ ਵੀ ਕਿ ਉੱਥੇ ਰੈਵਨਿਊ ਜਿਹੜਾ ਰਜਿਸਟਰੀ ਫੀਸ ਜਿਹੜੀ ਮੁਆਫ ਕੀਤੀ ਸ਼੍ਰੋਮਣੀ ਅਕਾਲੀ ਦਲ ਨੇ ਸੜਕਾਂ ਸੁੜਕਾਂ ਵੀ ਬਣਾਤੀਆਂ ਉੱਥੇ ਗੋਦਾਮ ਵੀ ਬਣ ਗਿਆ ਇਹ ਰਲ ਮਿਲ ਕੇ ਦੋਨਾਂ ਹੀ ਪਾਰਟੀਆਂ ਨੇ ਦੋਨਾਂ ਹੀ ਸਰਕਾਰਾਂ ਨੇ ਕੰਮ ਕੀਤਾ ਸਗੜਾ ਸਾਹਿਬ ਤੁਸੀਂ ਮੰਡੀ ਬੋਰਡ ਚ ਰਹੇ ਹੋ ਸਰ ਮੈਨੂੰ ਤੁਹਾਡੀ ਜਾਣਕਾਰੀ ਤੇ ਕੋਈ ਸ਼ੱਕ ਨਹੀਂ ਹੈਗਾ ਸਗੜਾ ਸਾਹਿਬ ਸਰ ਤੁਹਾਨੂੰ ਐਂ ਕੋਈ ਲੱਗਦਾ ਮੈਂ ਤੁਹਾਡੇ ਮੂੰਹ 'ਚ ਸ਼ਬਦ ਪਾ ਸਕਦਾ ਸਰ ਨਹੀਂ ਦੇਖੋ ਮਤਲਬ ਫਿਰ ਬਾਰ ਬਾਰ ਮਤਲਬ ਪਤਾ ਕੀ ਆ ਆਈ ਡੋਂਟ ਨੋ ਮੈਂ ਨਹੀਂ ਤੁਹਾਡੇ ਤੇ ਮੈਂ ਸ਼ੱਕ ਨਹੀਂ ਕਰਦਾ ਕੇ ਪੀ ਸਿੰਘ ਜੀ ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ ਹਾਂ ਤੁਸੀਂ ਅਨਬਾਇਸਡ ਪੱਤਰਕਾਰ ਹੋ ਕੱਲ ਮੇਰੇ ਕੋਲ ਥੋੜੇ ਜ਼ਿਆਦਾ ਬੋਲ ਹੋ ਗਿਆ ਸੀਗਾ ਮੈਂ ਉਹਦੇ ਕਿਉਂਕਿ ਨਹੀਂ ਮੈਨੂੰ ਪਤਾ ਲੱਗਿਆ ਤੁਹਾਡੀ ਆਵਾਜ਼ ਨਹੀਂ ਸੀ ਮੇਰੇ ਤੱਕ ਆ ਰਹੀ ਮੈਂ ਤਾਂ ਇਸ ਕਰਕੇ ਕਹਿ ਰਿਹਾ ਤੁਹਾਡੇ ਮੂੰਹ ਚੋਂ ਨਿਕਲੀ ਹੋਈ ਗੱਲ ਭਾਵੇਂ ਸ਼ੱਕ ਦੇ ਹਿਸਾਬ ਨਾਲ ਹੀ ਹੋਵੇ ਸਾਡੇ ਲਈ ਬਹੁਤ ਨੁਕਸਾਨਦਾਇਕ ਆ ਉਹ ਮੈਂ ਤਾਂ ਇਸ ਕਰਕੇ ਕਹਿ ਰਿਹਾ ਚਲੋ ਠੀਕ ਹੈ ਸੰਗੜਾ ਸਾਹਿਬ ਚਲੋ ਠੀਕ ਹੈ ਜੇ ਤੁਸੀਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਸੰਗੜਾ ਸਾਹਿਬ ਸਾਨੂੰ ਕੇਜਰੀਵਾਲ ਸਾਹਿਬ ਰੋਜ਼ ਰਿਪੋਰਟ ਲੈਂਦੇ ਆ ਸਾਡੇ ਕੋਲੋਂ ਚਲੋ ਠੀਕ ਹੈ ਸੰਗੜਾ ਕਈ ਵਾਰੀ ਅੰਦਰਲੀਆਂ ਗੱਲਾਂ ਨਹੀਂ ਕਰਨੀਆਂ ਹੁੰਦੀਆਂ ਚਲੋ ਕਿ ਦੱਸੋ ਕਿਹੜੇ ਬੰਦੇ ਨੇ ਕੀ ਕੰਮ ਕੀਤਾ ਠੀਕ ਅਗੇਂਸਟ ਦੀਜ਼ ਲਾਅ ਠੀਕ ਹੈ ਸੰਗੜਾ ਸਾਹਿਬ ਚਲੋ ਠੀਕ ਹੈ ਤੁਸੀਂ ਸਾਡੀਆਂ ਗੱਲਾਂ ਨੂੰ ਸੁਣਦੇ ਹੋ ਤੇ ਉਹਨਾਂ ਤੇ ਮੰਥਨ ਵੀ ਕਰਦੇ ਹੋ ਸਰ ਸਾਡੇ ਲਈ ਚੰਗੀ ਗੱਲ ਹੈਗੀ ਹੈ ਸੰਗੜਾ ਸਾਹਿਬ ਸਾਡੇ ਪੰਜਾਬ ਲਈ ਚੰਗੀ ਗੱਲ ਹੈਗੀ ਹੈ ਤਾਰੇ ਸਾਹਿਬ ਹਾਂ ਕੀ ਕਹਿਣਾ ਚਾਹ ਰਹੇ ਹੋ ਫਟਾਫਟ ਕਹੀਓ ਸਰ ਲਾਸਟ ਕਮੈਂਟ ਹੈ ਤੁਹਾਡਾ ਮੇਰਾ ਲਾਸਟ ਕਮੈਂਟ ਹੈ ਜੀ ਦੇਖੋ ਸੰਗੇੜਾ ਸਾਹਿਬ ਦੀ ਇੱਕ ਰੀਲ ਚੜੀ ਵੀ ਹੈ ਪਿਛਲੇ ਬਹੁਤ ਮਤਲਬ ਨਾ ਜਿੰਨੀਆਂ ਡਿਬੇਟਸ ਮੈਂ ਦੇਖਿਆ ਉਹਨੇ ਤੇ ਹੀ ਚੱਲੀ ਜਾਂਦੇ ਆ ਜੋ ਅੱਗੇ ਹੋਇਆ ਹੈਗਾ ਮੈਂ ਕਹਿੰਦਾ ਪਿਛਲੀਆਂ ਗੱਲਾਂ ਤੁਸੀਂ ਕਰੀ ਸਰ ਤੁਸੀਂ ਸੰਗੇੜਾ ਸਾਹਿਬ ਤੇ ਕਿਉਂ ਰੋਗੇ ਧਾਰੀ ਸਾਹਿਬ ਤੁਸੀਂ ਆਪ ਦੀ ਗੱਲ ਕਰੋ ਨਾ ਸਰ ਸੰਗੇੜਾ ਸਾਹਿਬ ਨੂੰ ਮੈਂ ਕਰ ਲੂਗਾ ਸਵਾਲ ਸਰ ਮੈਨੂੰ ਆਉਂਦਾ ਕਰਨਾ ਮੈਂ ਗੱਲ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਨੇ ਕੱਲ ਜਦੋਂ ਕਨਸਟੀਟਿਊਸ਼ਨ ਡੇ ਦੇ ਉੱਤੇ ਜੋ ਕਨਸਟੀਟਿਊਸ਼ਨ ਦਾ ਇਹਨਾਂ ਨੇ ਮਜ਼ਾਕ ਉਡਾਇਆ ਜੋ ਧੱਬਾ ਲਾਇਆ ਉਹ ਸਾਰੇ ਵਰਲਡ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਇਹਨਾਂ ਦਾ ਮੂੰਹ ਕਾਲਾ ਕਰਨ ਵਾਲਾ ਜਿਹੜਾ ਹੈਗਾ ਇਹਨਾਂ ਦਾ ਕੱਲ ਦਾ ਵਰਤਾਂਤ ਸੀ ਅੱਛਾ ਚਲੋ ਧਾਰਨੀ ਸਾਹਿਬ ਚਲੋ ਇਹ ਤਾਂ ਤੁਸੀਂ ਬੋਲਣਾ ਸ਼ੁਰੂ ਕੀਤਾ ਅੱਜ ਧਾਰਨੀ ਸਾਹਿਬ ਮੇਰਾ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੰਨੀ ਜਿਹੜੀ ਤੁਸੀਂ ਕੁਰਬਾਨੀ ਦੱਸਦੇ ਸਰ ਕੁਰਬਾਨੀ ਦੇਣ ਦੇ ਬਾਵਜੂਦ ਵੀ ਸਰ ਤੁਹਾਡੇ ਤੇ ਭਰੋਸਾ ਕਿਉਂ ਨਹੀਂ ਜਿਤਾ ਪਾ ਰਹੇ ਲੋਕ ਕੀ ਚੱਕਰ ਕੀ ਹੈ ਵਜ੍ਹਾ ਕੀ ਹੈ ਕੇਪੀ ਜੀ ਗੱਲ ਇਹ ਹੈਗੀ ਹੈ ਕਿ ਇੱਕ ਤਾਂ ਸ਼ਰਾਰਤੀ ਪਾਰਟੀ ਆ ਹੈਗੀ ਹੈ ਜਿਹੜੀ ਇਹਨਾਂ ਵਾਲੀ ਆਮ ਆਦਮੀ ਪਾਰਟੀ ਵਾਲੀ ਜਿਹੜੀ ਉਦੋਂ ਕਹਿੰਦੀ ਸੀ ਇੱਥੇ ਚਿੱਟਾ ਹੀ ਚਿੱਟਾ ਹੈਗਾ ਬਾਅਦ ਦੇ ਵਿੱਚ ਜਦੋਂ ਕੇਸ ਪੈਣੇ ਸ਼ੁਰੂ ਹੋਏ ਉਹ ਤੋਂ ਬਾਅਦ ਮਾਫੀ ਮੰਗ ਕੇ ਜਿਹੜਾ ਹੈਗਾ ਮਿੰਨਤਾਂ ਕਰਦੇ ਉਸ ਟਾਈਮ ਚਿੱਟਾ ਵੇਚਣ ਵਾਲਾ ਵੀ ਬੰਦ ਹੋ ਗਏ ਖਤਮ ਹੋ ਗਏ ਦੂਜਾ ਕਾਂਗਰਸ ਜਿਹੜਾ ਪ੍ਰਚਾਰ ਕਰ ਰਹੀ ਹੈਗੀ ਹੈ ਜੋ ਭੜਕਾਹਟ ਇਹਨਾਂ ਨੇ ਕਰੀ ਵੀ ਹੈਗੀ ਹੈ ਖੱਬੇ ਪੱਕੀ ਪਾਰਟੀਆਂ ਦੇ ਨਾਲ ਰਲ ਕੇ ਉਹ ਸਾਰਾ ਕੁਛ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਚਲੋ ਠੀਕ ਹੈ ਸੀ ਸ਼੍ਰੋਮਣੀ ਅਕਾਲੀ ਦਲ ਤਾਰੇ ਸਾਹਿਬ 70% ਵਰਕਰ ਆ ਜਿਹੜੇ ਉਹ ਉੱਥੇ ਉਹਦੇ ਵਿੱਚ ਅੰਦੋਲਨ ਦੇ ਵਿੱਚ ਗਏ ਵੀ ਆ ਚਲੋ ਠੀਕ ਹੈ ਠੀਕ ਹੈ ਚੰਨੀ ਸਾਹਿਬ ਸਰ ਥੋੜ੍ਹਾ ਜਿਹਾ ਫੈਸਲਾ ਕਰ ਦਿਓ ਸਰ ਛੋਟਾ ਜਿਹਾ ਜਵਾਬ ਦਿਓ ਮੈਨੂੰ ਚੰਨੀ ਸਾਹਿਬ ਤੁਸੀਂ ਕਹਿ ਰਹੇ ਹੋ ਸਰ ਕਾਂਗਰਸ ਸਪੌਂਸਰ ਇਹ ਕਹਿ ਰਹੇ 70% ਵਰਕਰ ਅਕਾਲੀ ਗਿਆ ਹੋਇਆ ਸਰ ਸਾਰੇ ਕ੍ਰੈਡਿਟ ਲੈਣ ਲੱਗੇ ਹੋਏ ਆ ਚੰਨੀ ਸਾਹਿਬ ਤੁਹਾਡੀ ਤਾਂ ਇੰਟੈਲੀਜੈਂਸ ਹੈ ਤੁਹਾਡੇ ਕੋਲ ਸਾਰੀਆਂ ਏਜੰਸੀਆਂ ਸਰ ਸਰ ਦੱਸ ਦਿਓ ਕਹਿੰਦਾ ਕਹਿੰਦਾ ਵਰਕਰ ਤੁਹਾਡਾ ਵਰਕਰ ਤਾਂ ਨਹੀਂ ਕੋਈ ਬੈਠਾ ਹੋਇਆ ਚੰਨੀ ਸਾਹਿਬ
ਨਹੀਂ ਦੇਖੋ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਕਿਸਾਨਾਂ ਦੇ ਨਾਲ ਹੈ, ਖਾਸ ਕਰਕੇ ਜਿਹੜੇ ਪੰਜਾਬ ਦੇ ਕਿਸਾਨ ਹੈ, ਪੰਜਾਬ ਦਾ ਯੂਨਿਟ ਸਰ ਦੇਖ ਲਏ ਮੈਂ ਨਾਲ ਸਰ, ਇਹ ਜਿਹੜੀਆਂ ਕੰਡਿਆਲੀਆਂ ਤਾਰਾਂ ਲਾ ਕੇ ਤਿਉੜਾ ਤਿਉੜੀ ਵਾਲੇ ਉੱਥੇ ਸਾਰੇ ਤੁਸੀਂ ਬਾਰਡਰ ਬਣਾਤੇ, ਐਡੇ ਵੱਡੇ ਵੱਡੇ ਪੱਥਰ ਰੱਖਤੇ, ਉੱਥੇ ਟਰੱਕ ਖੜੇ ਕਰਤੇ, ਟਿੱਪਰ ਲਾਤੇ, ਸਰ ਕੋਈ ਸਰਕਾਰ ਮੈਂ ਤਾਂ ਇਹਦੀ ਆਪਦੀ ਸੁਰਤ ਵਿੱਚ ਦੇਖੀ ਨਹੀਂ ਸਰ, ਜਿਹੜੀ ਦਸ ਦਸ ਫੁੱਟ ਸਰ ਡੂੰਘੇ ਟੋਏ ਪੜ ਦੇਵੇ ਸਰ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਅੱਜ ਹੀ ਤੁਸੀਂ ਸ਼ਾਇਦ ਦੇਖਿਆ ਹੋਊਗਾ ਖੱਟਰ ਸਾਹਿਬ ਦਾ ਬਿਆਨ ਕਿ ਮੈਂ ਸਿਆਸਤ ਛੱਡ ਦਾਂਗਾ ਜੇ MSP ਬੰਦ ਹੋ ਜਾਏਗੀ। ਸਰ ਇਹ ਬਿਆਨ ਤਾਂ ਤੁਹਾਡੀ ਸਾਰੀ ਪਾਰਟੀ ਦਾ ਸਰ, ਇਹ ਬਿਆਨ ਤੁਹਾਡੀ ਸਾਰੀ ਪਾਰਟੀ ਦਾ ਸਰ। ਚੰਨੀ ਸਾਹਿਬ ਕੱਲੇ ਖੱਟਰ ਸਾਹਿਬ ਦਾ ਜ਼ਿਕਰ ਕਿਉਂ ਕਰਦੇ ਹੋ, ਇੰਨੀ ਇੱਕ ਲਾਈਨ ਲਿਖ ਦਿਓ ਸਰ, ਉੱਥੇ ਲਿਖ ਦਿਓ ਸਰ। ਮੇਰੀ ਗੱਲ ਤਾਂ ਮੈਨੂੰ ਦੇਖੋ ਜਾਂ ਤਾਂ ਤਾਰੀ ਸਾਹਿਬ ਇੱਕ ਮਿੰਟ ਪਲੀਜ਼, ਤਾਰੀ ਸਾਹਿਬ ਇਦਾਂ ਨਾ ਕਰੋ, ਤਾਰੀ ਸਾਹਿਬ ਇਦਾਂ ਨਾ ਕਰੋ ਪਲੀਜ਼, ਤੁਹਾਡੀ ਗੱਲ ਪਹੁੰਚਣੀ ਸਰ। ਹਾਂ ਬੋਲੋ ਚੰਨੀ ਸਾਹਿਬ। ਨਹੀਂ ਨਹੀਂ ਮੈਂ ਸਾਰਿਆਂ ਦਾ ਜਵਾਬ ਦਊਂਗਾ, ਮੈਨੂੰ ਇੱਕ ਮਿੰਟ ਗੱਲ ਕਰ ਲੈਣ ਦਿਓ। ਹਾਂਜੀ ਬੋਲੋ। ਦੂਜੀ ਗੱਲ ਇਹ ਹੈਗੀ ਹੈ ਕਿ ਉਹਨਾਂ ਨੇ 7 ਲੱਖ ਮੀਟਰ ਟਨ ਬਾਜਰਾ ਖਰੀਦਿਆ MSP ਤੇ ਸਟੇਟ ਗਵਰਨਮੈਂਟ, ਔਰ ਬਲੀਏਵਾਲ ਸਾਹਿਬ ਦੱਸਦੇ ਨੇ ਵੀ ਇਹਨਾਂ ਨੇ ਕਿੰਨੀ ਮੱਕੀ ਤੇ ਕਿੰਨੀ ਹੋਰ ਜਿਹੜੀ ਜਿੰਸ ਹੈਗੀ ਹੈ ਉਹ MSP ਤੇ ਖਰੀਦੀ ਹੈ, ਇੱਕ ਗੱਲ। ਦੂਸਰੀ ਗੱਲ ਜਿਹੜੀ ਸੰਘੇੜਾ ਸਾਹਿਬ ਗੱਲ ਕਹਿ ਰਹੇ ਨੇ, ਮੈਂ ਇਹਨਾਂ ਦਾ ਇੱਕੋ ਹੀ ਗੱਲ ਕਹਿਣੀ, ਇੱਕ ਲਾਈਨ ਜਵਾਬ ਦੇਣਾ ਚਾਹੁੰਦਾ ਕਿ ਆਪੋਜੀਸ਼ਨ 'ਚ ਰਹਿ ਕੇ ਬਹੁਤ ਬੰਦਾ ਗੱਲਾਂ ਕਰ ਲੈਂਦਾ, ਬਹੁਤ ਸੌਖੀ ਆਉਂਦੀ ਹੈ, ਜਿੱਥੇ ਤੁਹਾਡੀ ਸਰਕਾਰ ਹੁੰਦੀ ਹੈ ਉਹ ਸਰਕਾਰ ਦੇ ਵਿੱਚ ਰਹਿ ਕੇ ਤੁਸੀਂ ਕਿਹੜੇ ਕਾਨੂੰਨ ਪਾਸ ਕੀਤੇ ਨੇ ਤੇ ਕਿੰਨਾ ਤੁਸੀਂ ਕਿਸਾਨੀ ਦਾ ਸਾਥ ਦਿੱਤਾ, ਇਹ ਇਹਨਾਂ ਨੂੰ ਜ਼ਰੂਰ ਪਤਾ ਹੋਏਗਾ। ਮੈਂ ਇਹ ਗੱਲ ਕਰਨੀ ਠੀਕ ਠੀਕ ਹੈ ਚੰਨੀ ਸਾਹਿਬ, ਚੰਨੀ ਸਾਹਿਬ ਇੱਕ ਜਵਾਬ ਦੇ ਦਿਓ। ਚੰਨੀ ਸਾਹਿਬ ਮੈਂ ਤੁਹਾਡੇ ਤੋਂ ਸਵਾਲ ਕੀਤਾ ਸੀਗਾ, ਅਕਾਲੀਆਂ ਦੇ ਤੇ ਕਾਂਗਰਸ ਸਰ ਕਿੰਨਾ ਵਰਕਰ ਉੱਥੇ ਬੈਠਾ ਅੰਦੋਲਨ 'ਚ? ਦੇਖੋ ਮੇਰੇ ਕੋਲ ਕੋਈ ਇੰਟੈਲੀਜੈਂਸ ਨਹੀਂ ਹੈਗੀ, ਪਰ ਕਿਸਾਨ ਨੇ ਉੱਥੇ ਕਿਸਾਨਾਂ ਦੀ ਕੋਈ ਪਾਰਟੀ ਨੀ, ਕਿਸਾਨਾਂ ਦਾ ਮੁੱਦਾ ਪੰਜਾਬ ਹੈ, ਕਿਸਾਨਾਂ ਦੀ ਹੋਂਦ ਹੈ। ਹਾਂਜੀ ਬਲੀਵਾਲ ਜੀ, ਲਾਸਟ ਕਮੈਂਟ ਸਰ, ਫਟਾਫਟ ਖਤਮ ਕਰੋ। ਗੱਲ ਇਹ ਹੈ ਕਿ ਮੈਂ ਬੜੀ ਸਿੱਧੀ ਦੀ ਗੱਲ ਕਰ ਰਿਹਾ ਕਿ ਜੋ ਵੀ ਜਿਹੜਾ ਕਿਸਾਨ ਹੈ ਪਹਿਲਾਂ ਉਹ ਪੰਜਾਬ ਦੀ ਧਰਤੀ ਤੇ ਜੰਮਿਆ, ਫਿਰ ਉਹਦਾ ਕੀਤਾ ਕਿਸਾਨੀ ਹੈ, ਉਦੋਂ ਬਾਅਦ ਕਿਸੇ ਪਾਰਟੀ ਦਾ ਨੁਮਾਇੰਦਾ। ਇਸ ਕਰਕੇ ਕਿਸਾਨੀ ਸੰਘਰਸ਼ ਚੱਲਦਾ ਪਿਆ, ਅਸੀਂ ਸਾਰੇ ਉਸਦੇ ਝੰਡੇ ਥੱਲੇ ਇਕੱਠੇ ਹਾਂ। ਸੈਕਿੰਡਲੀ ਤੇ ਜਿਹੜਾ ਕਿਸਾਨ ਹੈ ਉਹ 36 ਬਰਾਦਰੀਆਂ ਨੇ ਉਹਦੇ ਚ, ਉਹ ਚ ਹਿੰਦੂ ਵੀ ਔਰ ਚ ਮੁਸਲਮਾਨ ਵੀ ਔਰ ਚ ਸਿੱਖ ਆ ਔਰ ਚ ਸਾਈ ਆ, ਸਾਰੇ ਕੰਬਾਈਨਲੀ ਇਸ ਸੰਘਰਸ਼ ਨੂੰ ਚਲਾ ਰਹੇ ਆ। ਜੇ ਜੈਕਾਰੇ ਲੱਗ ਰਹੇ ਆ ਤੇ ਅੱਜ ਹੋਇਆ ਜਾਂ ਮੰਜਰ ਵੀ ਦਿਖਣ ਨੂੰ ਦਿਖਿਆ ਧਾਰਨੀ ਦੀ, ਜਿਵੇਂ 1971 ਦੀ ਲੜਾਈ ਚ ਟੈਂਕ ਚ ਜਿੱਤਿਆ ਸੀ ਨਾ ਸਿੱਖ ਰੈਜੀਮੈਂਟ ਨੇ, ਉਵੇਂ ਅੱਜ ਉਹ ਵਜਾਰਾ ਜਿਹੜੀਆਂ ਟੋਪਾਂ ਸੀਗੀਆਂ ਉਹਦੇ ਚ ਦਿੱਤਾ ਗਿਆ। ਸੈਕਿੰਡਲੀ ਮੈਂ ਗੱਲ ਕਰਦਾ ਕਿ ਸੁਖਬੀਰ ਬਾਦਲ ਤੇ ਬਾਦਲ ਸਾਹਿਬ ਨੇ ਹੁਣ ਤੱਕ ਦੁਸ਼ਯੰਤ ਚੌਟਾਲੇ ਦੀ ਨਿੰਦਾ ਕੀਤੀ ਕਿ ਜੋ ਕਿਸਾਨ ਕਿਸਾਨਾਂ ਨਾਲ ਬਰਬਰਤਾ ਹੋਈ ਹੈ ਤੇ ਅੱਜ ਹੋਈ ਆ ਹਰਿਆਣੇ ਦੇ ਵਿੱਚ, ਉਹਦੇ ਲਈ ਉਹਦੇ ਤੋਂ ਮੁਆਫੀ ਮੰਗਾਂਗੇ। ਤੀਸਰੀ ਗੱਲ, ਤੁਹਾਡੇ ਟਰੈਕਟਰਾਂ ਦਾ ਤੇਲ ਮੁੱਕਿਆ ਹੋਇਆ, ਉਹ ਚੈੱਕ ਪਾਸ ਨਹੀਂ ਹੋਇਆ ਹੋਣਾ ਬਾਲਾਸਰ ਫਾਰਮ ਤੋਂ, ਕਰਾ ਲਓ ਤੇ ਦਿੱਲੀ ਕੂਚ ਕਰ ਦਿਓ ਤਾਂ ਲੋਕੀ ਤੁਹਾਡੇ ਨਾਲ ਰਹਿਣਗੇ। ਅਦਰਵਾਈਜ਼ ਕਿਸਾਨਾਂ ਦਾ ਸੰਘਰਸ਼ ਚੱਲਦਾ ਪਿਆ, ਕਿਸਾਨਾਂ ਨੂੰ ਕਿਸਾਨੀ ਨਾਲ ਰਹਿਣ ਦਿਓ, ਆਪਦੇ ਵਰਕ ਨਾ ਬਣਾਓ। ਕਿਸਾਨਾਂ ਦੇ ਮੁੱਦੇ ਸਰ ਤੁਸੀਂ ਵੀ ਨਹੀਂ ਪੂਰੇ ਕੀਤੇ, ਬਲੀਵਾਲ ਜੀ ਦਾ ਜਵਾਬ ਤੁਹਾਨੂੰ ਵੀ ਦੇਣਾ ਪੈਣਾ ਅਗਲੀਆਂ ਚੋਣਾਂ 'ਚ। ਹਾਂ ਤਾਰੀ ਸਾਹਿਬ ਫਟਾਫਟ ਬੋਲੋ, ਫਟਾਫਟ ਪਲੀਜ਼। ਮੈਂ ਇੱਕੋ ਗੱਲ ਕਹਿ ਕੇ ਬੰਦ ਕਰ ਦੂੰਗਾ ਕਿ ਚੰਨੀ ਸਾਹਿਬ ਦੀ ਗੱਲ ਦਾ ਮੈਂ ਇਹ ਜਵਾਬ ਦਿੰਦਾ ਕਿ ਜਦੋਂ ਆਪਣਾ ਵਜੀਦ ਖਾਨ ਨੇ ਜਿਹੜਾ ਹੈਗਾ ਸਿੱਖਾਂ ਨੂੰ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਰੋਕਿਆ ਸੀ, ਉਸ ਟਾਈਮ ਦੇ ਉੱਤੇ ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਦਾ ਕਿ ਔਰੰਗਜ਼ੇਬ ਨੇ ਵੀ ਕਿਹਾ ਸੀ ਕਿ ਮੈਨੂੰ ਇਸ ਦੀ ਕੋਈ ਨੌਲੇਜ ਨਹੀਂ ਹੈਗਾ, ਮੇਰੀ ਨੌਲੇਜ ਤੋਂ ਬਿਨਾਂ ਇਹ ਜਿਹੜਾ ਸਾਰਾ ਕੁਛ ਕੀਤਾ ਹੈ ਵਜੀਦ ਖਾਨ ਨੇ, ਔਰ ਵਜੀਦ ਖਾਨ ਦਾ ਜੋ ਹਾਲ ਕੀਤਾ ਸੀ ਉਹੀ ਖੱਟਣ ਸਾਹਿਬ ਦਾ ਇੱਕ ਦਿਨ ਹੋਣਾ ਹੋਣਾ। ਠੀਕ ਠੀਕ, ਔਰੰਗਜ਼ੇਬ ਕਿਹਨੂੰ ਕਹਿ ਰਹੇ ਹੋ ਸਰ ਤੁਸੀਂ? ਤਾਨੇ ਸਾਹਿਬ ਔਰੰਗਜ਼ੇਬ ਕਿਹਨੂੰ ਕਹਿ ਰਹੇ ਹੋ? ਔਰੰਗਜ਼ੇਬ ਬੀਜੇਪੀ ਨੂੰ ਕਹਿ ਰਹੇ ਹਾਂ ਜੀ। ਅੱਛਾ ਚਲੋ, ਇਹ ਬੀਜੇਪੀ ਤੋਂ ਬੀਜੇਪੀ ਦਾ ਜਵਾਬ ਲਵਾਂਗੇ ਸਰ। ਚਲੋ ਠੀਕ ਹੈ, ਠੀਕ ਹੈ, ਉਸਨੇ ਵੀ ਇਹੀ ਕਿਹਾ ਸੀ। ਠੀਕ ਹੈ, ਠੀਕ ਹੈ, ਤਾਰੇ ਸਾਹਿਬ ਮੇਰੇ ਕੋਲ ਵਕਤ ਹੁਣ ਹੈ ਨਹੀਂ, ਵਕਤ ਹੁਣ ਹੈ ਨਹੀਂ ਤਾਂ ਮੈਂ ਇਸ ਡਿਬੇਟ ਨੂੰ ਥੋੜਾ ਹੋਰ ਖੋਲ ਦਿੰਦਾ। ਬਹੁਤ ਧੰਨਵਾਦ ਚੰਨੀ ਸਾਹਿਬ ਤੁਹਾਡਾ, ਬਲੀਵਾਲ ਜੀ ਤੁਹਾਡਾ ਬਹੁਤ ਧੰਨਵਾਦ, ਸੰਘੇੜਾ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤਾਰਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ। ਕਿਸਾਨਾਂ ਨੇ ਘੇਰੀ ਦਿੱਲੀ ਹੁਣ ਅੱਗੇ ਕੀ? ਅਸੀਂ ਬੜੇ ਸਾਰੇ ਸਵਾਲ ਕੀਤੇ ਆ, ਉਹਨਾਂ ਸਵਾਲਾਂ ਦੇ ਵਿਚਾਲੇ ਤੁਹਾਨੂੰ ਸਿਆਸਤ ਵੀ ਸਮਝ ਆ ਗਈ ਹੋਊਗੀ ਕਿ ਸਿਆਸਤ ਦੇ ਟਰੈਕਟਰ ਕਦੋਂ ਚੱਲਦੇ ਆ ਅਤੇ ਕਦੋਂ ਸਿਆਸਤ ਆ ਜਿਹੜੀ ਇਸ ਅੰਦੋਲਨ ਨੂੰ ਸਮਝੇਗੀ। ਸਿਆਸਤ ਨੂੰ ਸਮਝ ਤਾਂ ਆ ਗਿਆ ਪਰ ਸਿਆਸਤ ਮੰਨਣ ਨੂੰ ਤਿਆਰ ਨਹੀਂ ਹੈਗੀ। ਪਰ ਕਿਸਾਨਾਂ ਨੇ ਦੱਸ ਦਿੱਤਾ ਕਿ ਕਿਸਾਨ ਆਪਣੇ ਅੰਦੋਲਨ ਦੀ ਅਗਵਾਈ ਖੁਦ ਕਰ ਸਕਦੇ ਆ ਅਤੇ ਉਹਨਾਂ ਨੇ ਦੱਸ ਦਿੱਤਾ ਦਿੱਲੀ ਨੂੰ ਵੀ ਕਿ ਤੁਹਾਨੂੰ ਸਾਡੇ ਅੰਦੋਲਨ ਦਾ, ਸਾਡੇ ਰੋਹ ਦਾ ਸਨਮਾਨ ਕਰਨਾ ਪਵੇਗਾ, ਸਾਡੀ ਗੱਲ ਸੁਣਨੀ ਪਵੇਗੀ। ਗੱਲਬਾਤ ਟੇਬਲ 'ਤੇ ਹੁੰਦੀ ਹੈ, ਸੰਵਾਦ ਹੋਵੇਗਾ ਤਾਂ ਹੀ ਗੱਲਬਾਤ ਦਾ ਸਿਲਸਿਲਾ ਅੱਗੇ ਵੱਧ ਸਕਦਾ। ਅਸੀਂ ਸੰਵਾਦ ਦਾ ਇੰਤਜ਼ਾਰ ਕਰ ਰਹੇ ਹਾਂ ਪਰ ਜਿਹੜਾ ਮਾਹੌਲ ਦਾ ਇੰਤਜ਼ਾਰ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ 3 ਦਸੰਬਰ ਦਾ, ਉਹ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ ਵਿੱਚ ਆ। ਗੱਲਬਾਤ ਜੇ ਕਰਨੀ ਹੋਵੇ ਤਾਂ ਪਹਿਲਾਂ ਵੀ ਕੀਤੀ ਜਾ ਸਕਦੀ ਹੈ। ਉਮੀਦ ਕਰਦੇ ਹਾਂ ਸ਼ਾਇਦ ਗੱਲਬਾਤ ਦੇ ਦਰਵਾਜ਼ੇ ਵੀ ਖੁੱਲ੍ਹ ਜਾਣ, ਦਿੱਲੀ ਦੇ ਦਰਵਾਜ਼ੇ ਤਾਂ ਖੋਲ੍ਹ ਦਿੱਤੇ। ਬਹੁਤ ਧੰਨਵਾਦ।